शोल्डर कर ले भाई, साथ है ना। सीना लिख ले भाई, 35 नहीं 34। 34 की 35। फुलाइए सर थोड़ा फुलाइए, फुलाइए। 34.5 लिख ले। हाँ बेटे। पापा मैंने बैंकिंग का एग्जाम क्लियर कर लिया। आता हूँ बेटा, सीना 40 कर दो। जिम विम ज्वाइन कर लिया है क्या 24/7? बेटे ने अड्डा 24/7 ज्वाइन किया और बैंकिंग एग्जाम क्लियर किया। अब जब बच्चे तरक्की करते हैं ना, तो बाप का सीना तो चौड़ा हो ही जाता है। सीना 40 कर दे। अड्डा 24/7 की एक्सपर्ट एंड एक्सपीरियंस्ड फैकल्टी और क्वालिटी एजुकेशन से आप तैयार होते हैं बैंकिंग, टीचिंग, SSC जैसे अनेक कॉम्पिटिटिव एग्जाम्स को क्लियर करने के लिए और एक अच्छा करियर बनाने के लिए। अड्डा 24/7 जॉब है तो रॉब है। हाय एवरीवन, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅੱਜ ਦੀ ਕਲਾਸ ਦੇ ਵਿੱਚ। ਤੇ ਅੱਜ ਅਸੀਂ ਗੱਲ ਕਰ ਰਹੇ ਹਾਂ ਮਾਡਰਨ ਹਿਸਟਰੀ ਦੇ MCQs ਦੀ 9th of July। ਹਾਂਜੀ, ਜਲਦੀ ਨਾਲ ਦੱਸੋ ਕਿ ਮੈਂ ਆਡੀਬਲ ਹੈਗੀ ਹਾਂ ਅਤੇ ਤੁਹਾਨੂੰ ਵਿਜ਼ੀਬਲ ਹੈਗੀ ਹਾਂ? ਯੈਸ, ਐਮ ਆਈ ਆਡੀਬਲ ਐਂਡ ਵਿਜ਼ੀਬਲ ਟੂ ਆਲ ਆਫ ਯੂ? ਹਾਂਜੀ, ਸਤਿ ਸ਼੍ਰੀ ਅਕਾਲ ਜੀ, ਹੈਲੋ ਐਵਰੀਵਨ, ਗੁੱਡ ਮਾਰਨਿੰਗ। ਅੱਜ ਵੀ ਅਸੀਂ ਬਹੁਤ ਇੰਪੋਰਟੈਂਟ MCQs ਜਿਹੜੇ ਹੈ ਕਰਾਂਗੇ PPSC ਲਈ। ਅਤੇ ਅਗਰ ਤੁਸੀਂ PPSC ਸੀਨੀਅਰ ਅਸਿਸਟੈਂਟ ਦੀ ਕਰ ਰਹੇ ਹੈਗੇ ਹੋ ਤਿਆਰੀ, ਜਾਂ ਤੁਸੀਂ ਕਰ ਰਹੇ ਹੈਗੇ ਹੋ ਤੁਹਾਡੀ ਕੋਆਪਰੇਟਿਵ ਇੰਸਪੈਕਟਰ ਦੀ ਤਿਆਰੀ, ਤਾਂ ਤੁਸੀਂ ਇਸ ਸੀਰੀਜ਼ ਨੂੰ ਲੈ ਸਕਦੇ ਹੈਗੇ ਹੋ। ਅਗੇਨ ਅ ਵੈਰੀ ਇੰਪੋਰਟੈਂਟ ਸੀਰੀਜ਼ ਫੋਰ ਆਲ ਆਫ ਯੂ। ਓਕੇ, ਦੈਟਸ ਗ੍ਰੇਟ। ਚਲੋ ਫਿਰ ਅੱਜ ਦਾ ਜਿਹੜਾ ਸੈਸ਼ਨ ਹੈਗਾ ਆਪਾਂ ਸਟਾਰਟ ਕਰਦੇ ਹਾਂ। ਹਾਂਜੀ ਆਓ ਬਈ, ਪਹਿਲਾ ਕੁਸ਼ਚਨ ਕਹਿੰਦਾ ਹੈ, ਹੂ ਇੰਸਪਾਇਰਡ ਦਾ ਯੰਗ ਬੰਗਾਲ ਮੂਵਮੈਂਟ ਇਨ ਦਾ 19th century? ਜਦੋਂ ਆਪਾਂ 19th century ਦੇ ਬਾਰੇ ਗੱਲ ਕਰਦੇ ਹਾਂ, ਯੰਗ ਬੰਗਾਲ ਮੂਵਮੈਂਟ ਕਿਹਦੇ ਦੁਆਰਾ ਇੰਸਪਾਇਰਡ ਕੀਤਾ ਗਿਆ ਸੀਗਾ? ਅਗੇਨ ਅ ਵੈਰੀ ਇੰਪੋਰਟੈਂਟ ਕੁਸ਼ਚਨ ਗਾਈਸ। ਹਾਂਜੀ, ਆਪਸ਼ਨ ਦਿੱਤੇ ਗਏ ਨੇ, ਰਾਮ ਤਨੂ ਲਹਿਰੀ, ਹੈਨਰੀ ਵਿਵੀਅਨ ਦੋਰੇਸ, ਰਾਸਿਕ ਕੁਮਾਰ ਮਲਿਕ, ਜਾਂ ਪਿਆਰੇ ਚੰਦ ਮਿੱਤਰਾ। 1809 ਤੋਂ ਲੈ ਕੇ 1831 ਤੱਕ ਉਹ ਜਿਹੜੇ ਸੀ ਅਸਿਸਟੈਂਟ ਹੈੱਡ ਮਾਸਟਰ ਸੀਗੇ ਤੁਹਾਡੇ ਹਿੰਦੂ ਕਾਲਜ ਕਲਕੱਤਾ ਦੇ ਵਿੱਚ। ਅਤੇ ਆਪਾਂ ਕਾਫੀ ਕਰੀਏ ਕਿ ਪਹਿਲੇ ਇੱਦਾਂ ਦੇ ਇੰਡੀਅਨ ਐਜੂਕੇਟਰ ਸੀਗੇ ਜਿਨ੍ਹਾਂ ਨੇ ਵੈਸਟਰਨ ਲਰਨਿੰਗ ਦੇ ਬਾਰੇ ਗੱਲ ਕੀਤੀ। ਅਤੇ ਇਹਨਾਂ ਨੂੰ ਯੰਗ ਮੈਨ ਆਫ ਬੰਗਾਲ ਵੀ ਕਿਹਾ ਜਾਂਦਾ ਸੀ, ਮਤਲਬ ਇੱਕ ਤਰ੍ਹਾਂ ਦੇ ਯੰਗ ਮੈਨ ਸੀਗੇ ਅਮੰਗ ਦਾ। ਅਤੇ ਕਿਹੜੇ ਪਰਸਨ ਸੀਗੇ? ਬੀ ਹੈਨਰੀ ਵਿਵੇਨ ਦੋਰੇਸ, ਬਿਲਕੁਲ ਸਹੀ ਆਂਸਰ ਹੈ ਤੁਹਾਡਾ, ਬੀ ਵਿਲ ਬੀ ਦਾ ਰਾਈਟ ਆਂਸਰ। ਇਹਦੇ ਬਾਰੇ ਇੱਕ ਵਾਰ ਆਪਾਂ ਜਾਣ ਲੈਂਦੇ ਹਾਂ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਜਦੋਂ ਆਪਾਂ ਗੱਲ ਕਰਦੇ ਹਾਂ ਹੈਨਰੀ ਜੀ ਦੇ ਬਾਰੇ, ਹੈਨਰੀ ਜੀ ਜਿਹੜੇ ਹੈ ਉਹ ਇੱਕ ਹੈੱਡ ਮਾਸਟਰ ਸੀਗੇ ਤੁਹਾਡੇ, ਕਿੱਥੇ ਸੀਗੇ? ਹਿੰਦੂ ਕਾਲਜ ਕਲਕੱਤਾ ਦੇ ਵਿੱਚ। ਅੱਛਾ, ਇੱਥੇ ਕੁਸ਼ਚਨ ਇੱਕ ਹੋਰ ਆਉਂਦਾ ਹੈਗਾ, ਕਲਕੱਤਾ ਯੂਨੀਵਰਸਿਟੀ ਤੋਂ ਇੱਦਾਂ ਦੀ ਪਹਿਲੀ ਵੂਮੈਨ ਕਿਹੜੀ ਬਣੀ ਜਿਹੜੀ ਤੁਹਾਡੀ ਪਾਸ ਆਊਟ ਹੋਈ ਸੀਗੀ, ਜਿਵੇਂ ਗ੍ਰੈਜੂਏਟ ਹੋਈ ਸੀ ਉਸੀ? ਕਦਾਮਿਨੀ ਗਾਂਗੁਲੀ। ਠੀਕ ਹੈ, ਇਹਨਾਂ ਦਾ ਨਾਮ ਵੀ ਜਿਹੜਾ ਹੈ ਕਲਕੱਤਾ ਦੇ ਵਿੱਚੋਂ ਪੁੱਛ ਲਿੱਤਾ ਜਾਂਦਾ ਹੈਗਾ। ਠੀਕ ਹੈ, ਇਹ ਗੱਲ ਤੁਹਾਨੂੰ ਯਾਦ ਰੱਖਣੀ ਹੈ। ਇਹਨਾਂ ਨੇ ਯੰਗ ਬੰਗਾਲ ਮੂਵਮੈਂਟ ਜਿਹੜਾ ਹੈ, ਜਿਹੜੇ ਅਮੰਗ ਸਟੂਡੈਂਟਸ ਹੁੰਦਾ ਹੈ, ਉਹ ਸਟਾਰਟ ਕੀਤਾ ਸੀਗਾ। ਇਹਨਾਂ ਦੀ ਟੀਚਿੰਗ ਨੇ ਬਹੁਤ ਜ਼ਿਆਦਾ ਸਟੂਡੈਂਟ ਨੂੰ ਇੰਸਪਾਇਰਡ ਕੀਤਾ ਸੀਗਾ ਫਰੀਡਮ ਲਈ, ਤਾਂ ਕਰਕੇ ਇਹਨਾਂ ਨੂੰ ਆਪਾਂ ਇੱਕ ਤਰੀਕੇ ਨਾਲ ਕਹਿੰਦੇ ਹਾਂ ਬਈ ਕ੍ਰੈਡਿਟ ਦਿੰਦੇ ਹਾਂ ਯੰਗ ਬੰਗਾਲ ਮੂਵਮੈਂਟ ਲਈ। ਠੀਕ ਹੈ, ਅਗਲਾ ਕੁਸ਼ਚਨ ਆਉਂਦਾ ਬੱਚਾ, ਲਾਰਡ ਰਿਪਨ ਨੇ ਅਪੁਆਇੰਟਿਡ ਕੀਤੀ ਸੀ ਹੰਟਰ ਕਮਿਸ਼ਨ ਫੋਰ? ਹਾਂਜੀ, ਹੰਟਰ ਕਮਿਸ਼ਨ ਜਿਹੜੀ ਹੈ ਇਹ ਤੁਹਾਡੀ ਲਾਰਡ ਰਿਪਨ ਨੇ ਕਿਸ ਚੀਜ਼ ਲਈ ਅਪੁਆਇੰਟਿਡ ਕੀਤੀ ਸੀ? ਟੈਰਰਿਜ਼ਮ ਅਤੇ ਐਂਟੀ ਨੈਸ਼ਨਲ ਐਕਟੀਵਿਟੀਜ਼ ਨੂੰ ਰੋਕਣ ਲਈ, ਐਜੂਕੇਸ਼ਨਲ ਰਿਫੋਰਮਸ ਇਨ ਇੰਡੀਆ ਦੇ ਵਿੱਚ ਲੈ ਕੇ ਆਉਣ ਲਈ, ਅਪੁਆਇੰਟਮੈਂਟ ਕਰਨ ਲਈ ਆਫ ਇੰਡੀਅਨ ਜੱਜਿਸ ਇਨ ਦਾ ਹਾਇਰ ਜੁਡੀਸ਼ਰੀ, ਜਾਂ ਆਂਸਰ ਤੁਹਾਡਾ ਆਏਗਾ ਨਨ ਆਫ ਦਾ ਅਬਵ। ਕੀ ਆਂਸਰ ਆਏਗਾ ਬਈ ਜਦੋਂ ਆਪਾਂ ਗੱਲ ਕਰਦੇ ਹਾਂ ਲਾਰਡ ਰਿਪਨ ਬਾਰੇ? ਬੀ ਆਏਗਾ ਹੰਟਰ ਕਮਿਸ਼ਨ ਜਿਹੜੀ ਹੈਗੀ ਆ ਉਹ ਤੁਹਾਡੀ ਐਜੂਕੇਸ਼ਨ ਦੇ ਲਈ ਆਈ ਸੀਗੀ, ਬਿਲਕੁਲ ਸਹੀ ਹੈਗੀ। ਅੱਛਾ, ਕੁਸ਼ਚਨ ਅਗਰ ਇਹ ਆਵੇ ਕਿ ਜਦੋਂ ਆਪਾਂ ਹੰਟਰ ਕਮਿਸ਼ਨ ਦੇ ਬਾਰੇ ਗੱਲ ਕਰਦੇ, ਬੱਚਾ ਇਹ ਆਈ ਕਦੋਂ ਸੀ, ਤਾਂ ਤੁਹਾਡਾ ਆਂਸਰ ਕੀ ਹੋਏਗਾ? ਤਾਂ ਤੁਹਾਡਾ ਆਂਸਰ ਹੋਣਾ ਚਾਹੀਦਾ ਕਿ ਮੈਮ ਇਹ ਜਿਹੜੀ ਹੈ 3rd February 1882 ਦੇ ਵਿੱਚ ਆਈ ਸੀਗੀ। ਅਤੇ ਇਹਦਾ ਨਾਮ ਹੰਟਰ ਕਮਿਸ਼ਨ ਕਿਉਂ ਰੱਖਿਆ ਗਿਆ ਸੀਗਾ? ਕਿਉਂਕਿ ਵਿਲੀਅਮ ਹੰਟਰ ਜਿਹੜੇ ਹੈ ਇਹਦੇ ਤੁਹਾਡੇ
ਚੇਅਰਮੈਨ ਸੀਗੇ। ਠੀਕ ਹੈ, ਉਹਨਾਂ ਦੇ ਨਾਮ 'ਤੇ ਹੀ ਆਪਾਂ ਕਹਿੰਦੇ ਇਹਦਾ ਹੰਟਰ ਕਮਿਸ਼ਨ ਨਾਮ ਰੱਖਿਆ ਗਿਆ। ਹੁਣ ਇਸ ਕਮਿਸ਼ਨ ਨੇ ਕੀਤਾ ਕੀ ਸੀਗਾ, ਇਸ ਕਮਿਸ਼ਨ ਨੇ ਸਾਨੂੰ ਇਹ ਰਿਕਮੈਂਡ ਕੀਤਾ ਸੀਗਾ ਕਿ ਤੁਸੀਂ ਕੀ ਪ੍ਰਾਇਮਰੀ ਅਤੇ ਸੈਕੰਡਰੀ ਜਿਹੜੇ ਚੇਂਜਿਸ ਹੈਗੇ ਹੈ ਐਜੂਕੇਸ਼ਨ ਦੇ ਵਿੱਚ ਕਰ ਸਕਦੇ ਹੋ। ਇਸ ਕਰਕੇ ਆਪਾਂ ਕਹਿੰਦੇ ਹਾਂ ਕਿ ਐਜੂਕੇਸ਼ਨਲ ਰਿਫੋਰਮਸ ਇਨ ਇੰਡੀਆ ਇਹ ਲੈ ਕੇ ਆਈ ਸੀ। ਇਸੇ ਤਰੀਕੇ ਨਾਲ ਇੱਕ ਤੁਹਾਡੀ ਹੋਰ ਕਮਿਸ਼ਨ ਸੀਗੀ ਜਿਹਨੂੰ ਆਪਾਂ ਕਹਿੰਦੇ ਚਾਰਲਸ ਵੁੱਡਸ ਦੀ, ਵੁੱਡਸ ਕਮਿਸ਼ਨ ਦੇ ਨਾਮ ਤੋਂ ਇਹਨੂੰ ਜਾਣਿਆ ਜਾਂਦਾ। ਉਹਦੇ ਜਿਹੜੇ ਤੁਹਾਡੇ ਚੇਅਰਮੈਨ ਸੀਗੇ ਉਹ ਚਾਰਲਸ ਵੁੱਡ ਸੀਗੇ। ਇਹ ਕਦੋਂ ਆਈ ਸੀਗੀ, ਇਹ ਆਈ ਸੀ ਤੁਹਾਡੀ 1853 ਦੇ ਕਰੀਬ, 1853-54 ਦੇ ਕਰੀਬ ਆਈ ਸੀਗੀ। ਇੱਕ ਹੋਰ ਸੀਗੀ ਜਿਹਨੂੰ ਆਪਾਂ ਕਹਿੰਦੇ ਹਾਂ, ਇਹਨੂੰ ਵੁੱਡ ਡਿਸਪੈਚ ਦੇ ਨਾਮ ਤੋਂ ਵੀ ਜਾਣਿਆ ਜਾਂਦਾ, ਵੁੱਡ ਡਿਸਪੈਚ। ਠੀਕ ਹੈ, ਇਹ ਗੱਲ ਤੁਹਾਨੂੰ ਯਾਦ ਰੱਖਣੀ, ਵੁੱਡ ਡਿਸਪੈਚ। ਇਹਨੂੰ ਕਿਸ ਲੈ ਕੇ ਆਏ ਸੀਗਾ, ਮਾਸ ਐਜੂਕੇਸ਼ਨ ਲਈ। ਕਿਉਂ? ਕਿਉਂਕਿ ਜਦੋਂ 1835 ਦੇ ਵਿੱਚ ਇੱਕ ਤੁਹਾਡੀ ਹੋਰ ਆਉਂਦਾ ਐਜੂਕੇਸ਼ਨਲ ਰਿਫੋਰਮ ਜਿਹਨੂੰ ਆਪਾਂ ਕਹਿੰਦੇ ਹਾਂ ਮੈਕੂਲੇ ਦੇ ਦੁਆਰਾ ਜਿਹੜਾ ਲੈ ਕੇ ਆਇਆ ਜਾਂਦਾ, ਲਾਰਡ ਮੈਕੂਲੇ ਦੇ ਦੁਆਰਾ ਇੰਗਲਿਸ਼ ਐਜੂਕੇਸ਼ਨ ਜਿਹੜੀ ਹੈ ਉਹ ਭਾਰਤ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ, ਉਹਨੂੰ ਇੰਗਲਿਸ਼ ਐਜੂਕੇਸ਼ਨ ਨੂੰ ਇੰਸਟਰਕਸ਼ਨ ਬਣਾਉਂਦੇ ਨੇ ਕਿ ਵੀ ਇੰਗਲਿਸ਼ ਐਜੂਕੇਸ਼ਨ ਨੂੰ ਸਿਖਾਈ ਜਾਏਗੀ। ਇਹਦੇ ਤਹਿਤ ਵਿਲੀਅਮ ਬੈਂਟਿਕ ਜਿਹੜੇ ਹੁੰਦੇ ਨੇ ਉਹ ਤੁਹਾਡੇ ਕੀ ਕਰਦੇ ਨੇ, ਬਈ ਇੰਗਲਿਸ਼ ਐਜੂਕੇਸ਼ਨ ਜਿਹੜੇ ਕੰਪਲਸਰੀ ਕਰ ਦਿੰਦੇ ਨੇ 1835 ਦੇ ਵਿੱਚ। ਬਟ ਇਹ ਜਿਹੜਾ ਐਕਟ ਹੁੰਦਾ ਇਹ ਕੀ ਕਰਦਾ, ਇਹ ਸਿਰਫ ਉੱਪਰ ਉੱਪਰ ਦੀ ਜਿਹੜੀ ਪਾਪੂਲੇਸ਼ਨ ਹੁੰਦੀ ਉਹਨੂੰ ਹੀ ਇੱਕ ਤਰੀਕੇ ਨਾਲ ਐਜੂਕੇਟ ਕਰਦਾ, ਪੂਰੀ ਮਾਸ ਐਜੂਕੇਸ਼ਨ ਦੇ ਉੱਤੇ ਫੋਲੋ ਨਹੀਂ ਕੀਤਾ ਜਾਂਦਾ। ਫਿਰ ਬਾਅਦ 'ਚ ਵੁੱਡ ਡਿਸਪੈਚ ਆਉਂਦਾ ਹੈਗਾ, ਠੀਕ ਹੈ, ਜੋ 1853 ਦੇ। ਐਂਡ ਦੈਨ ਫਰਦਰ ਅਗਰ ਤੁਸੀਂ ਦੇਖੋਗੇ ਹੰਟਰ ਕਮਿਸ਼ਨ ਆਉਂਦੀ ਹੈ, ਜਿਹੜਾ ਹੰਟਰ ਕਮਿਸ਼ਨ ਨੂੰ ਯਾਦ ਕਿੱਦਾਂ ਰੱਖੋਗੇ, ਜਿਵੇਂ ਇੰਡੀਅਨ ਨੈਸ਼ਨਲ ਕਾਂਗਰਸ ਦੀ ਸਥਾਪਨਾ 1885 ਦੇ ਵਿੱਚ ਹੋਈ ਸੀ, 3 ਸਾਲ ਪਹਿਲੇ ਹੰਟਰ ਕਮਿਸ਼ਨ ਜਿਹੜੀ ਹੈ ਤੁਹਾਡੀ ਆਉਂਦੀ ਹੈ, ਰਾਈਟ, ਯਾਦ ਰੱਖਣਾ। ਓਕੇ, ਨੈਕਸਟ ਕੁਸ਼ਚਨ, ਅਗਲਾ ਕੁਸ਼ਚਨ, ਹੂ ਅਮੰਗ ਦਾ ਫੋਲੋਇੰਗ ਵਾਜ ਦਾ ਫਸਟ ਸਟੇਟ ਇਨ ਇੰਡੀਆ ਇਨ ਦਾ ਪ੍ਰੀ ਇੰਡੀਪੈਂਡੈਂਸ ਟਾਈਮਸ ਵੈਨ ਦਾ ਕੰਪਲਸਰੀ ਪ੍ਰਾਇਮਰੀ ਐਜੂਕੇਸ਼ਨ ਵਾਜ ਲਾਂਚ ਫੋਰ ਦਾ ਫਸਟ ਟਾਈਮ। ਯੈਸ ਗਾਈਸ, ਇਹਨਾਂ ਵਿੱਚੋਂ ਕੌਣ ਸੀਗਾ ਜਿਹੜਾ ਫਸਟ ਸਟੇਟ ਸੀਗਾ ਇਨ ਇੰਡੀਆ ਦੇ ਵਿੱਚ ਪ੍ਰੀ ਇੰਡੀਪੈਂਡੈਂਸ ਟਾਈਮ, ਮਤਲਬ ਹਜੇ ਦੇਸ਼ ਆਜ਼ਾਦ ਨਹੀਂ ਹੋਇਆ ਹੈ, ਜਿੱਥੇ ਪ੍ਰਾਇਮਰੀ ਐਜੂਕੇਸ਼ਨ ਜਿਹੜੀ ਹੈ ਉਹਨੂੰ ਕੰਪਲਸਰੀ ਕਰ ਦਿੱਤਾ ਗਿਆ ਸੀ ਪਹਿਲੀ ਵਾਰ। ਫਸਟ ਲਾਅ ਜਿਹੜਾ ਹੈਗਾ ਵਾ ਤੁਸੀਂ ਕਹਿ ਲਓ ਕੰਪਲਸਰੀ ਐਜੂਕੇਸ਼ਨ ਦਾ ਕਿੱਥੇ ਇੰਟਰੋਡਿਊਸਡ ਹੋਇਆ ਸੀ, ਕਿਹੜੇ ਸਟੇਟ ਦੇ ਵਿੱਚ, ਇਹ ਕੁਸ਼ਚਨ ਪੁੱਛਦਾ ਪਿਆ। ਆਪਸ਼ਨ ਦਿੱਤੇ ਗਏ ਨੇ ਬਰੋਡਾ, ਆਰਕੋਟ, ਕੌਗ ਜਾਂ ਹੈਦਰਾਬਾਦ। ਹਾਂਜੀ, ਪ੍ਰਾਇਮਰੀ ਐਜੂਕੇਸ਼ਨ ਦਾ ਮਤਲਬ ਕੀ ਹੁੰਦਾ ਕਿ 7 ਤੋਂ ਲੈ ਕੇ 12 ਈਅਰਸ ਜਿਹੜੇ ਹੁੰਦੇ ਨੇ, ਬੋਆਇਜ਼ ਲਈ ਕਿਹਾ ਜਾਂਦਾ ਕਿ ਪ੍ਰਾਇਮਰੀ ਐਜੂਕੇਸ਼ਨ ਹੁੰਦੀ ਹੈ, ਗਰਲਜ਼ ਦੀ 7 ਤੋਂ ਲੈ ਕੇ 10 ਈਅਰਸ ਤੱਕ। ਡੀ ਕਹਿੰਦੇ ਵੀ ਉਹ ਨੋਟ ਸ਼ੋਰ, ਬੱਚਾ ਨਹੀਂ, ਬਰੋਡਾ। ਠੀਕ ਹੈ, ਇੱਥੇ ਜਿਹੜਾ ਹੈਗਾ ਵਾ ਫਸਟ ਲਾਅ ਔਨ ਕੰਪਲਸਰੀ ਐਜੂਕੇਸ਼ਨ ਜਿਹੜਾ ਸੀਗਾ ਉਸਨੂੰ ਇੰਟਰੋਡਿਊਸ ਕੀਤਾ ਗਿਆ ਸੀ, ਅਤੇ ਕਦੋਂ ਕੀਤਾ ਗਿਆ ਸੀਗਾ ਬੱਚਾ, 1906 ਦੇ ਵਿੱਚ। ਠੀਕ ਹੈ, ਆਨਸਰ ਜਿਹੜਾ ਹੈ ਤੁਹਾਡਾ ਕੀ ਆਏਗਾ, ਏ ਵਿਲ ਬੀ ਦਾ ਰਾਈਟ ਆਨਸਰ। ਠੀਕ ਹੈ, ਨੈਕਸਟ ਵਧਦੇ ਹਾਂ, ਅਗਲਾ ਕੁਸ਼ਚਨ ਆ ਜਾਓ। ਕੁਸ਼ਚਨ ਕਹਿੰਦਾ ਹੈ ਕਿ ਜਦੋਂ ਆਪਾਂ ਡਲਹੌਜ਼ੀ ਦੇ ਬਾਰੇ ਗੱਲ ਕਰਦੇ ਹਾਂ, ਡਲਹੌਜ਼ੀ ਦੀ ਵਰਸਟ ਪੋਲੀਟੀਕਲ ਬਲੰਡਰ ਜਿਹੜਾ ਸੀ ਉਹ ਕੀ ਸੀਗਾ, ਸਭ ਤੋਂ ਜ਼ਿਆਦਾ ਵੱਡੀ ਗਲਤੀ ਕਿਹੜੀ ਸੀ ਲਾਰਡ ਡਲਹੌਜ਼ੀ ਦੀ। ਹਾਂਜੀ, ਕਿ ਉਹਨਾਂ ਨੇ ਐਨੈਕਸੇਸ਼ਨ ਕੀਤਾ ਸੀ ਪੰਜਾਬ ਦਾ, ਕਿ ਉਹਨਾਂ ਨੇ ਓਕੂਪੇਸ਼ਨ ਜਿਹੜਾ ਲੋਅਰ ਬਰਮਾ ਦਾ ਦੇਖਿਆ ਸੀ, ਜਾਂ ਬੋਇਲੇਸ਼ਨ ਕੀਤਾ ਸੀ ਉਹਨਾਂ ਨੇ ਡਾਕਟਰਿਨ ਆਫ ਲੈਪਸ ਦਾ, ਜਾਂ ਉਹਨਾਂ ਨੇ ਐਨੈਕਸੇਸ਼ਨ ਕੀਤਾ ਸੀ ਔਧ ਦਾ। ਕੀ ਆਨਸਰ ਆਏਗਾ, ਹਾਂਜੀ, ਸੀ ਅਬੋਇਲੇਸ਼ਨ ਕੀਤਾ ਸੀ ਬੱਚਾ, ਉਹਨਾਂ ਨੇ ਤਾਂ ਇੰਟਰੋਡਕਸ਼ਨ ਕੀਤਾ ਸੀਗਾ ਡਾਕਟਰਿਨ ਆਫ ਲੈਪਸ ਦਾ, ਅਬੋਇਲੇਸ਼ਨ ਕਿੱਥੋਂ ਕਰਨਗੇ ਉਹ। ਡਾਕਟਰਿਨ ਆਫ ਲੈਪਸ ਲੈ ਕੇ ਆਉਣ ਵਾਲੇ ਹੀ ਡਲਹੌਜ਼ੀ ਸੀਗੇ, ਇੱਕ ਇੱਦਾਂ ਦੀ ਪੋਲਿਸੀ, ਅਗਰ ਤੁਹਾਡੇ ਅੱਗੇ ਜਿਹੜੇ ਹੈ ਮਹਾਰਾਜਾ, ਮਤਲਬ ਰਾਜਾ ਦਾ ਬੇਟਾ ਨਹੀਂ ਹੁੰਦਾ ਹੈ ਤਾਂ ਪੂਰਾ ਦਾ ਪੂਰਾ ਰਾਜ ਕੈਪਚਰ ਕਰ ਲਿੱਤਾ ਜਾਂਦਾ ਸੀਗਾ। ਹਾਂਜੀ ਬੱਚਾ, ਨਹੀਂ, ਐਨੈਕਸੇਸ਼ਨ ਆਫ ਔਧ ਜਿਹੜੀ ਸੀ ਉਹਦੀ ਸਭ ਤੋਂ ਵੱਡੀ ਗਲਤੀ ਸੀ। ਅੱਛਾ, ਸਭ ਤੋਂ ਵੱਡੀ ਗਲਤੀ ਕਿਉਂ ਸੀਗੀ ਇਹਦੇ ਬਾਰੇ ਗੱਲ ਕਰਦੇ ਹਾਂ। ਦੇਖੋ ਹੋਇਆ ਕੀ ਸੀਗਾ, ਫੈਬਰਰੀ 1856 ਦਾ ਟਾਈਮ ਸੀਗਾ, ਬਹੁਤ ਹੀ ਇੰਪੋਰਟੈਂਟ ਟਾਈਮ ਸੀਗਾ ਡਿਸੀਜ਼ਨ ਟੇਕਿੰਗ ਦਾ। ਲਾਰਡ ਡਲਹੌਜ਼ੀ ਜਿਹੜੇ ਸੀਗੇ ਉਹ ਤੁਹਾਡੇ ਇਹਨਾਂ ਦੇ ਦੁਆਰਾ ਲਿੱਤਾ ਗਿਆ ਸੀ। ਇਹਨਾਂ ਨੇ ਕੀ ਕੀਤਾ ਕਿ ਵੀ ਐਨੈਕਸੇਸ਼ਨ ਕੀਤਾ ਔਧ ਦਾ, ਬਾਅਦ 'ਚੋਂ ਕੀ ਹੋਇਆ
कि सब तो ज़्यादा ए वर्स्ट ब्लंडर मनिया गया, बट सब तो वड्डी गलती मनिया गया। क्यों? क्योंकि जिहड़े ओथे पीपल सीगे इन्हां ने स्ट्रोंगली खिलाफ इन्हां दे लड़े जदों रिवोल्ट ऑफ 1857 होया, ते इंग्लिश जिहड़े सीगे ओह काफ़ी ज़्यादा वीक हो गए सीगे क्योंकि वह डर गए सीगे ओथ दे जिहड़े सिपाहीज वगैरह हुंदे ना उन्हां तों वी। ते कहा जांदा हैगा कि एनेक्सेशन जिहड़ा ओथ डलहौजी दे द्वारा किया गया सी ना, सब तो वड्डा ब्लंडर सीगा। ठीक है, याद रखना। अगला क्वेश्चन बच्चा आंदा, नेक्स्ट क्वेश्चन बहुत ही इंपॉर्टेंट क्वेश्चन, देखो। हु अमंग द फॉलोइंग हैड फाउंडेड द सेंट्रल हिंदू कॉलेज एट वाराणसी? वाराणसी दे अगर असी गल करें, हिंदू कॉलेज एट वाराणसी कि द्वारा फाउंडेड किया गया, जिन्हों बाद दे विच्चों बनारस यूनिवर्सिटी यानी कि बनारस हिंदू यूनिवर्सिटी के नाम तो जाने जाता है। ऑप्शन दिए गए ने, मदन मोहन मालविया, एनी बेसेंट, बाल गंगाधर तिलक, जमुना नाल बजाज। हाँ जी, सेंट्रल हिंदू कॉलेज किदे द्वारा तड़ा इस्टैबलिश किया गया? एनी बेसेंट कितों कर देगी गगनदीप? नहीं, पक्का तुसी एनी बेसेंट दे नाम तो जानना चाहते हो? चलो, अगर असी आपे इहदी कहानी दे बारे गल करिए, क्वेश्चन तुहाडा अलग हैगा। क्वेश्चन ए नहीं पूछ रहा हैगा कि सेंट्रल हिंदू कॉलेज जिहड़ा इस्टैबलिश किहदे द्वारा किया गया। ठीक है, इहनूं इह पुछदा पिया कि लेटर जिहनूं इहनूं कन्वर्ट किया गया सी बनारस हिंदू यूनिवर्सिटी, इह किहने किया सीगा? विच अमंग द फॉलोइंग हैड फाउंडेड द सेंट्रल हिंदू कॉलेज। चलो, फाउंडेड भी पूछ लिया गया, यह तो तुहाडा सही हैगा कि मैम फाउंडेड जिहड़ा है तुसीं कह लो सपोर्ट इहनूं किया गया सीगा जिवें एनी बेसन दे द्वारा, बट मदन मोहन मालविया ये तुहाडा राइट आंसर आएगा क्योंकि पंडित मदन मोहन वालिया ने ही 1915 दे विच अगर असी गल करते हैगे इनू बनारस हिंदू यूनिवर्सिटी दे विच कन्वर्ट किया सीगा, बट इन्हां नू गिफ्टिड की गई सीगी, एक गिफ्टिड किया गया सीगा कह लो हिंदू कॉलेज। ठीक है, 1898 दे विच, ते ए फाउंडेड जिहड़ा हैगा वा किन्ने किया सीगा? ओ एनी बेसन सीगा। ठीक है, गल याद रखनी है, फाउंडेड एनी बेसन के द्वारा ही किया गया सीगा सेंट्रल हिंदू कॉलेज जिहड़ा हैगा वा, बट बाद दे विच उन्होंने गिफ्ट किया गया बनारस हिंदू उन्होंने जिहड़ा है कॉलेज, फिर उन्होंने इनू बनारस हिंदू यूनिवर्सिटी जिहड़ा है मन्निया सीगा। हाँ जी, MMM की कह रहे हो, मदन मोहन मालविया विल बी द राइट आंसर। हाँ जी, ठीक है, चलिए फिर आगे चलिए फिर। ओके, नेक्स्ट। हु वॉज अ फर्स्ट मुस्लिम प्रेजेंट ऑफ इंडियन नेशनल कांग्रेस? पहले मुस्लिम प्रेजेंट जेड़े सी वो कौन सी? हाँ जी, सेशन नू लाइक जरूर कर दियो बच्चा। पहले मुस्लिम प्रेजिडेंट तुहानू दसने हैगे इंडियन नैशनल कांग्रेस दे कौन से? ऑप्शन दिते गए ने, हकीम अजमल खान, अब्दुल कलाम आजाद, रफ़ी अहमद किदवाई, बदरुद्दीन त्याब जी। वॉज अ फर्स्ट मुस्लिम प्रेजिडेंट। अच्छा, अगर बदरुद्दीन त्याब जी होंदे ने तो तुहानू ये दसना है बदरुद्दीन त्याब जी सीगे कौन? एक तरीके दे बैरिस्टर सीगे बॉम्बे दे विच, जो तुहाडे सैकेंड इंडियन चीफ भी बने सीगे ते फाउंडिंग मैंबर भी बने सीगे तुहाडे किदे इंडियन नैशनल तुहाडे बॉम्बे प्रेजिडेंसी एसोसीएशन दे ते इंडियन नैशनल कांग्रेस दे थर्ड सैशन दे विच इहनां नूं आपां एज आ प्रेजिडेंट बनाया सीगा। ये जिहड़ा सैशन सीगा किथे होया सीगा? मद्रास दे विच। आंसर जिहड़ा तुहाडा की आएगा? बदरुद्दीन त्याब जी, डी विल बी द राइट आंसर। वेरी गुड। ठीक है, अच्छा किहड़े ईयर दे विच सैशन होया सी ये भी दस देनी आ, 1887 दे विच, क्योंकि पहला सैशन अगर 1885 दे विच हुंदा है तो 3 साल बाद ही 2 साल बाद ही होएगा 1887 दा। किथे होया सी? मद्रास दा सैशन सीगा। अगला क्वेश्चन, वट वाज अ सिविल डिसओबिडेंस मूवमेंट? तुहानू ये गल दसनी है कि सिविल डिसओबिडेंस मूवमेंट की हुंदा है। इहदा मतलब हुंदा है कि आपां रिफ्यूज़ कर रहे हैं कि सर्टेन लॉ नूं आपां नहीं ओबे करांगे, आपां जिहड़ी डिमांड हैगीआं ने जिहड़ी कमांड हैगीआं ने जिहड़ी भी तुहाडी गवर्नमेंट दिंदी है उहनूं नहीं फॉलो करांगे, आपां जिहड़े रेवोल्यूशन करांगे, आपां फ्रीडम चाहुंदे हैगे जिहड़ी स्लेवरी तों, या ऑल ऑफ द अबव। सिविल डिसओबिडेंस मूवमेंट का मतलब की हैगा? जिवें महात्मा गांधी जी के द्वारा
1920 ਦੇ ਵਿੱਚ ਨਾਨ ਕੋਆਪਰੇਸ਼ਨ ਮੂਵਮੈਂਟ ਚਲਾਇਆ ਗਿਆ, ਉਸੇ ਤਰੀਕੇ ਨਾਲ 1930 ਦੇ ਵਿੱਚ ਮਹਾਤਮਾ ਗਾਂਧੀ ਜੀ ਦੇ ਦੁਆਰਾ ਸਿਵਲ ਡਿਸਓਬੀਡੈਂਸ ਮੂਵਮੈਂਟ ਚਲਾਇਆ ਗਿਆ, ਜਿਹਦੇ ਵਿੱਚ ਮਹਾਤਮਾ ਗਾਂਧੀ ਜੀ ਨੇ ਸਿਵਲ ਡਿਸਓਬੀਡੈਂਸ ਮੂਵਮੈਂਟ ਦੀ ਜਿਹੜੀ ਸਟਾਰਟਿੰਗ ਹੈ 12 ਮਾਰਚ 1930 ਨੂੰ ਕੀਤੀ, ਤੁਹਾਡੀ ਸਾਲਟ ਸੱਤਿਆਗ੍ਰਹਿ ਨੂੰ, ਸਾਲਟ ਜਿਹੜੀ ਮੋਨੋਪਲੀ ਆ ਉਹਨੂੰ ਤੋੜ ਕੇ। ਇਹਦੇ ਵਿੱਚ ਆਪਾਂ ਕੀ ਕਹਿੰਦੇ ਹਾਂ, ਨਹੀਂ ਬੱਚਾ, ਸਿਵਲ ਡਿਸਓਬੀਡੈਂਸ ਮੂਵਮੈਂਟ ਹੁੰਦਾ ਡਿਸਓਬੇ ਕਰਨਾ। ਡਿਸਓਬੇ ਦਾ ਮਤਲਬ ਕੀ ਹੁੰਦਾ ਹੈ ਕਿ ਜਿਹਦੇ ਵਿੱਚ ਤੁਸੀਂ ਡਿਸਓਬੇ ਕਰਦੇ ਹੋ ਕਿਹਨੂੰ, ਗਵਰਨਮੈਂਟ ਨੂੰ। ਤੁਸੀਂ ਕਹਿੰਦੇ ਹੋ ਕਿ ਅਸੀਂ ਤੁਹਾਡੇ ਜਿੰਨੇ ਵੀ ਲਾਜ਼ ਹੈਗੇ ਨੇ ਉਹ ਨਹੀਂ ਮੰਨਦੇ, ਜਿੰਨੇ ਵੀ ਤੁਸੀਂ ਡਿਮਾਂਡਸ ਦਿੰਦੇ ਹੋ ਆਪਾਂ ਨਹੀਂ ਮੰਨਦੇ, ਜਿੰਨੀ ਵੀ ਤੁਸੀਂ ਕਮਾਂਡਸ ਦਿੰਦੇ ਹੋ ਉਹ ਵੀ ਆਪਾਂ ਨਹੀਂ ਮੰਨਦੇ, ਠੀਕ ਹੈ। ਇਹਦੇ ਵਿੱਚ ਆਪਾਂ ਐਕਟਿਵ ਰਿਫਿਊਜ਼ਲ ਕਰਦੇ ਹੈਗੇ ਹਾਂ, ਓਕੇ। ਅਤੇ ਇੱਥੇ ਜਿਹੜਾ ਆਂਸਰ ਆਏਗਾ ਉਹ ਕੀ ਆਏਗਾ, ਐਕਟਿਵ ਰਿਫਿਊਜ਼ਲ ਟੂ ਓਬੇ ਦਾ ਸਰਟਨ ਲਾਜ਼ ਡਿਮਾਂਡਸ ਆਫ ਗਵਰਨਮੈਂਟ, ਆਂਸਰ ਜਿਹੜਾ ਹੈ ਬੱਚਾ ਤੁਹਾਡਾ ਇੱਥੇ ਇਹ ਆਏਗਾ, ਕਲੀਅਰ। ਇਹਦੇ ਵਿੱਚ ਤੁਹਾਡਾ ਇਹ ਨਹੀਂ ਆਉਣ ਵਾਲਾ ਕਿ ਜਿਹਨੂੰ ਆਪਾਂ ਕਹਿੰਦੇ ਹੈਗੇ ਹਾਂ ਰੈਵੋਲਿਊਸ਼ਨਸ ਵਗੈਰਾ, ਨੋ, ਨੂੰ ਆਪਾਂ ਕਹਿੰਦੇ ਐਕਟਿਵ ਰਿਫਿਊਜ਼ਲ ਟੂ ਓਬੇ ਦਾ ਸਰਟਨ ਲਾਜ਼ ਐਂਡ ਡਿਮਾਂਡਸ। ਓਕੇ, ਦੈਟਸ ਗ੍ਰੇਟ। ਅਗਲਾ ਕੁਸ਼ਚਨ, ਇਨ ਵਿੱਚ ਈਅਰ, ਅੱਛਾ, ਸਿਵਲ ਡਿਸਓਬੀਡੈਂਸ ਮੂਵਮੈਂਟ ਦੀ ਮਹਾਤਮਾ ਗਾਂਧੀ ਨੂੰ ਇੰਸਪੀਰੇਸ਼ਨ ਕਿੱਥੋਂ ਮਿਲੀ ਸੀ, ਇਹ ਵੀ ਕੁਸ਼ਚਨ ਆਉਂਦਾ ਹੈਗਾ, ਡੇਵਿਡ ਥੋਰੋ ਤੋਂ। ਇਹਨਾਂ ਨੇ ਕਾਫੀ ਵੱਡਾ ਜਿਹੜਾ ਹੈ ਐਸੇ ਲਿਖਿਆ ਸੀਗਾ, ਅਤੇ ਡੇਵਿਡ ਥੋਰੋ ਤੋਂ ਇਹਨਾਂ ਨੂੰ ਜਿਹੜੀ ਹੈ ਇੰਸਪੀਰੇਸ਼ਨ ਮਿਲੀ ਸੀ ਕਿ ਸਿਵਲ ਡਿਸਓਬੀਡੈਂਸ ਮੂਵਮੈਂਟ ਜਿਹੜਾ ਹੈ ਕੀ ਹੁੰਦਾ ਹੈਗਾ। ਓਕੇ, ਨੈਕਸਟ ਕੁਸ਼ਚਨ, ਇਨ ਵਿੱਚ ਈਅਰ ਸਟੇਟ ਰੀਕੋਗਨਾਈਜੇਸ਼ਨ ਐਕਟ ਜਿਹੜਾ ਹੈ ਉਹ ਤੁਹਾਡਾ ਫੋਰਸ ਦੇ ਵਿੱਚ ਆਇਆ। ਹਾਂਜੀ, 1956 ਦੇ ਵਿੱਚ ਆਇਆ ਬੱਚਾ, ਅੱਛਾ, ਬਿਲਕੁਲ ਸਹੀ ਹੈ ਤੁਹਾਡਾ, ਸਟੇਟ ਰੀਓਰਗਨਾਈਜੇਸ਼ਨ ਐਕਟ ਜਿਹੜਾ 1956 ਦੇ ਵਿੱਚ ਆਇਆ। ਨਾਲ ਦੀ ਨਾਲ ਬੱਚਾ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹਾਂਗੀ, ਅੱਜ ਜਿਹੜਾ ਹੈਗਾ ਵਾ ਤੁਹਾਡਾ ਡਬਲ ਵੈਲਿਡਿਟੀ ਔਫਰ ਹੈਗਾ। ਡਬਲ ਵੈਲਿਡਿਟੀ ਔਫਰ ਦਾ ਮਤਲਬ ਸਮਝਦੇ ਹੋ ਕਿ ਪੰਜਾਬ ਦੇ ਮਹਾਂਪੈਕ ਦੇ ਵਿੱਚ ਜਿਹੜਾ ਹੈਗਾ ਵਾ ਤੁਹਾਨੂੰ 3200 ਰੁਪਏ ਦਾ 2 ਸਾਲ ਲਈ ਮਿਲੇਗਾ, ਠੀਕ ਹੈ। ਤੁਹਾਨੂੰ YAT77 ਕੋਡ ਲਗਾਉਣਾ ਹੈਗਾ ਅਗਰ ਤੁਸੀਂ ਮਹਾਂਪੈਕ ਪਰਚੇਸ ਕਰ ਰਹੇ ਹੋ, ਯਾਨੀ ਕਿ 2 ਸਾਲ ਦਾ ਪਏਗਾ, ਯਾਨੀ ਕਿ 1 ਸਾਲ ਦਾ ਤੁਹਾਨੂੰ 1600 ਰੁਪਏ ਦਾ ਪਏਗਾ। ਅਗਲਾ ਕੁਸ਼ਚਨ, ਕੁਸ਼ਚਨ ਕਹਿੰਦਾ ਦ ਟਰਮ ਡਿਆਰਚੀ, ਡਿਆਰਚੀ ਦਾ ਮਤਲਬ ਸਮਝਦੇ ਹੋ ਜਿਹਨੂੰ ਆਪਾਂ ਕਹਿੰਦੇ ਹਾਂ ਡਿਊਲ ਗਵਰਨਮੈਂਟ, ਯੂਜ਼ ਇਨ ਗਵਰਨਮੈਂਟ ਇਨ ਇੰਡੀਆ 1919, ਇੱਦਾਂ ਦਾ ਫਸਟ ਸਟੈਪ ਸੀਗਾ ਟੂਵਰਡਸ ਵਿੱਚ ਆਫ ਦਾ ਫੋਲੋਇੰਗ, 1919, ਹਾਂਜੀ ਬੱਚਾ ਬਾਹਰ ਹੋ ਗਿਆ, 1919 ਦੇ ਵਿੱਚ ਜਦੋਂ ਅਸੀਂ ਗੱਲ ਕਰਦੇ ਹਾਂ ਗਵਰਨਮੈਂਟ ਆਫ ਇੰਡੀਆ ਹੈ, ਅਤੇ ਇਹ ਤੁਹਾਨੂੰ ਦੱਸਣਾ ਹੈਗਾ ਕਿ ਜਿਹੜੀ ਟਰਮ ਡਿਆਰਚੀ ਹੈਗੀ ਹੈ ਇਹ ਯੂਜ਼ ਕੀਤੀ ਗਈ ਗਵਰਨਮੈਂਟ ਦੇ ਵਿੱਚ ਕੀ ਸੀਗਾ, ਕੀ ਇਹਦੇ ਵਿੱਚ ਆਏਗਾ। ਲੋਕਲ ਸੈਲਫ ਗਵਰਨਮੈਂਟ ਪਹਿਲੀ ਵਾਰ ਆਈ ਸੀ, ਮੇਕਿੰਗ ਦਾ ਗਵਰਨਰ ਹੈੱਡ ਬਣਿਆ ਸੀ ਮੋਰ ਸਟਰੈਂਥ ਟੂ ਦਾ ਸੈਂਟਰਲ ਪਾਵਰ, ਜਾਂ ਨਨ ਆਫ ਦਿਸ। ਹਾਂਜੀ, ਇਹਦੇ ਵਿੱਚ ਕੀ ਹੋਇਆ ਸੀ ਕਿ ਜਿਹੜੀ ਤੁਹਾਡੀ ਲੋਕਲ ਸੈਲਫ ਗਵਰਨਮੈਂਟ ਹੁੰਦੀ ਹੈਗੀ ਹੈ ਉਹ ਤੁਹਾਡੀ ਪ੍ਰੋਵਿੰਸ਼ਲ ਹੋ ਗਈ ਸੀ, ਅਤੇ ਇੱਕ ਟਰਾਂਸਫਰ ਜਿਹੜੇ ਸਬਜੈਕਟਸ ਹੁੰਦੇ ਸੀਗੇ ਉਹ ਸਾਰੇ ਇੰਡੀਅਨ ਮਿਨਿਸਟਰ ਦੇ ਹੱਥ ਦੇ ਵਿੱਚ ਆ ਗਏ ਸੀਗੇ, ਹੈ ਨਾ। ਇਹ ਚੀਜ਼ ਹੋਈ ਸੀ ਨਾ ਗਵਰਨਮੈਂਟ ਆਫ ਇੰਡੀਆ 1919। ਇਹ ਕੁਸ਼ਚਨ ਬਹੁਤ ਵਾਰ ਆਉਂਦਾ ਬੱਚਾ ਕਿ ਗਵਰਨਮੈਂਟ ਕਿਹੜੇ ਐਕਟ ਦੇ ਵਿੱਚ ਡਿਆਰਚੀ ਨੂੰ ਇੰਟਰੋਡਿਊਸ ਕੀਤਾ ਗਿਆ, ਤੁਹਾਨੂੰ ਯਾਦ ਰੱਖਣਾ ਹੈ। ਅਤੇ ਇੱਥੇ ਜਿਹੜਾ ਤੁਹਾਡਾ ਆਂਸਰ ਆਏਗਾ ਬਾਕੀ ਇਹ ਆਏਗਾ ਲੋਕਲ ਸੈਲਫ ਗਵਰਨਮੈਂਟ। ਅੱਛਾ, ਇਹ ਕੁਸ਼ਚਨ ਆਵੇ ਕਿ ਫਾਦਰ ਆਫ ਲੋਕਲ ਸੈਲਫ ਗਵਰਨਮੈਂਟ ਕੌਣ ਹੈਗੇ, ਤਾਂ ਤੁਹਾਡਾ ਆਂਸਰ ਕੀ ਹੋਏਗਾ, ਲਾਰਡ ਰਿਪਨ, ਠੀਕ ਹੈ, ਇਹ ਗੱਲ ਯਾਦ ਰੱਖਣੀ ਹੈ। ਅਗਲਾ ਕੁਸ਼ਚਨ, ਹੂ ਅਮੰਗ ਦਾ ਫੋਲੋਇੰਗ, ਇਹਨਾਂ ਵਿੱਚੋਂ ਕੌਣ ਹੈਗੇ ਹੈ, ਵਾਜ਼ ਇਟ ਕਮਾਂਡਰ ਇਨ ਚੀਫ ਇਨ ਇੰਡੀਆ ਬਿਟਵੀਨ 1902 ਤੋਂ ਲੈ ਕੇ 1909 ਤੱਕ, ਨੋਟਿਡ ਫੋਰ ਅ ਲਾਰਜ ਸਕੇਲ ਰਿਫੋਰਮਸ ਅਤੇ ਗ੍ਰੇਟਰ ਸੀਗੇ, ਵਿਚ ਵਾਜ਼ ਦਾ ਮਰਜਰ ਆਫ 3 ਆਰਮੀਸ ਆਫ ਦਾ ਪ੍ਰੈਜ਼ੀਡੈਂਸੀਜ਼ ਇਨ ਟੂ ਏ ਯੂਨੀਫਾਈਡ ਫੋਰਸ। ਓ ਮਾਈ ਗੋਡ, ਕਿੰਨਾ ਵੱਡਾ ਕੁਸ਼ਚਨ। ਹਾਂਜੀ, ਮੈਂ ਸਿੰਪਲ ਜੀ ਭਾਸ਼ਾ 'ਚ ਦੱਸਦੀ ਹਾਂ, ਕੁਸ਼ਚਨ ਇਹ ਪੁੱਛਦਾ ਪਿਆ, ਕਮਾਂਡਰ ਇਨ ਚੀਫ ਇਨ ਇੰਡੀਆ 1902 ਤੋਂ ਲੈ ਕੇ 1909 ਤੱਕ ਕੌਣ ਸੀਗੇ, ਜਿਨ੍ਹਾਂ ਨੇ ਬਹੁਤ ਸਾਰੇ ਰਿਫੋਰਮਸ ਲੈ ਕੇ ਆਏ, ਅਤੇ ਜੋ ਗ੍ਰੇਟਰ ਸੀਗੇ ਉਹਨਾਂ ਨੇ 3 ਆਰਮੀਜ਼ ਦਾ ਮਰਜਰ ਵੀ ਕੀਤਾ ਸੀਗਾ, ਅਤੇ ਉਹਨਾਂ ਨੇ ਪ੍ਰੈਜ਼ੀਡੈਂਸੀਜ਼ ਵੀ ਇਹਨਾਂ ਦੀ ਕੀਤੀ ਸੀਗੀ। ਕੌਣ ਹੋਏਗੇ, ਆਪਸ਼ਨ ਦਿੱਤੇ ਗਏ ਨੇ, ਸਰ ਚਾਰਲਸ ਮੁਨਰੋ, ਲਾਰਡ ਕਿਚਨਰ, ਠੀਕ ਹੈ, ਬਿਊ ਚੈਂਪ ਡਫ, ਜਾਂ ਕੈਨਿੰਗ। ਹਾਂਜੀ, ਨਹੀਂ ਬੱਚਾ, ਨਹੀਂ ਨਹੀਂ, ਇਹ ਆਂਸਰ ਨਹੀਂ ਆਏਗਾ। ਐਨੀ ਵਨ? ਇਹਨਾਂ ਨੂੰ ਆਪਾਂ ਰੀਕੰਸਟਰਕਸ਼ਨ ਆਫ ਦਾ ਡਿਸਆਰਗਨਾਈਜੇਸ਼ਨ ਆਫ ਦਾ ਇੰਡੀਅਨ ਆਰਮੀ ਵੀ ਕਹਿੰਦੇ ਹਾਂ। ਇਹਨਾਂ ਨੂੰ ਆਪਾਂ ਕੀ ਕਹਿੰਦੇ ਹਾਂ ਕਿ ਇਹਨਾਂ ਨੇ ਰੀਕੰਸਟਰਕਸ਼ਨ ਕੀਤੀ ਸੀਗੀ, ਬਿਲਕੁਲ। ਜੋਤੀ ਜੀ ਦਾ ਬਿਲਕੁਲ ਸਹੀ ਹੈਗਾ ਕਿ ਮੈਮ ਲਾਰਡ ਕਿਚਨਰ ਵਿਲ ਬੀ ਦਾ ਰਾਈਟ ਆਂਸਰ,
ਠੀਕ ਹੈ। ਅਤੇ ਆਪਾਂ ਅਗਰ ਅਸੀਂ ਗੱਲ ਕਰੀਏ ਇਹਨੂੰ ਆਪਾਂ ਕੀ ਕਹਾਂਗੇ, ਇਹਨਾਂ ਨੇ ਕੀ, ਇਹਨਾਂ ਨੂੰ ਕੀ ਜਾਣਿਆ ਜਾਂਦਾ ਸੀ, ਆਲਸੋ ਨੋਨ ਫੋਰ ਡਿਸ ਆਰਗਨਾਈਜ਼ਡ ਰੀਕੰਸਟਰਕਸ਼ਨ ਸੋਰੀ ਰੀਕੰਸਟਰਕਸ਼ਨ ਫੋਰ ਡਿਸਆਰਗਨਾਈਜ਼ ਆਰਮੀ। ਓਕੇ, ਰਾਈਟ ਆਨਸਰ ਜਿਹੜਾ ਇੱਥੇ ਆਏਗਾ ਬੱਚਾ ਬੀ। ਅਗਲੇ ਕੁਸ਼ਚਨ ਵੱਧਦੇ ਹਾਂ, ਵੈਨ ਡਿਡ ਜਲਿਆਂਵਾਲਾ ਬਾਗ ਮੈਸਕਰੀ ਟੁੱਕ ਪਲੇਸ, ਕਦੋਂ ਹੋਇਆ, 1917 ਦੇ ਵਿੱਚ, 1918 ਦੇ ਵਿੱਚ, 1919 ਦੇ ਵਿੱਚ ਜਾਂ 1920 ਦੇ ਵਿੱਚ। ਵੈਨ ਡਿਡ ਜਲਿਆਂਵਾਲਾ ਬਾਗ ਜਿਹੜਾ ਮੈਸਕਰੀ ਹੈ ਇਹ ਟੁੱਕ ਪਲੇਸ ਕਰਦਾ ਹੈ। ਇਟਸ ਅ ਵੈਰੀ ਈਜ਼ੀ ਕੁਸ਼ਚਨ, ਸਾਡੇ ਲਈ ਤਾਂ ਬਹੁਤ ਈਜ਼ੀ ਕੁਸ਼ਚਨ ਹੋਣਾ ਚਾਹੀਦਾ। 13 April 1919 ਜਨਰਲ ਡਾਇਰ ਦੇ ਦੁਆਰਾ ਔਡਿਟ ਕੀਤਾ ਗਿਆ ਸੀ ਟਰੂਪਸ ਨੂੰ ਓਪਨ ਫਾਇਰ ਕਰਨ ਲਈ ਵਿਦਆਊਟ ਵਾਰਨਿੰਗ, ਅਤੇ ਜਿੰਨੇ ਵੀ ਬਾਗ ਦੇ ਵਿੱਚ ਜਲਿਆਂਵਾਲਾ ਬਾਗ ਦੇ ਵਿੱਚ ਸੀਗੇ ਲੋਕ ਉਹ ਸਾਰੇ ਮਾਰੇ ਗਏ ਸੀ। ਉਸ ਤੋਂ ਬਾਅਦ ਇਹਦੀ ਜਿਹੜੀ ਹੈ ਰਿਵੋਲਟ ਐਕਟ ਆਇਆ ਸੀ ਪਹਿਲਾਂ, ਅਤੇ ਰਿਵੋਲਟ ਐਕਟ ਦੇ ਦੌਰਾਨ ਹੀ ਇਹ ਸਾਰੀ ਚੀਜ਼ ਹੋਈ। ਇਸ ਐਕਟ ਦੇ ਵਿੱਚ ਕੀ ਕਿਹਾ ਸੀਗਾ ਕਿ ਬਈ ਪੁਲਿਸ ਕਿਸੇ ਨੂੰ ਵੀ ਫੜ ਸਕਦੀ ਹੈ ਬਿਨਾਂ ਕੋਈ ਸ਼ੱਕ ਦੇ ਬੇਸਿਸ ਦੇ ਉੱਤੇ, ਵੀ ਕੁਛ ਵੀ ਕਰ ਸਕਦੀ ਹੈ। ਇਹ ਐਕਟ ਬਹੁਤ ਜ਼ਿਆਦਾ ਆਪਾਂ ਕਿਹਾ ਰਿਵੋਲਟ ਵੀ ਕੀਤਾ ਸੀਗਾ, ਬਟ ਜਨਰਲ ਡਾਇਰ ਨੇ ਤਦ ਤੱਕ ਆਪਣਾ ਕੰਮ ਕਰਤਾ। ਅਗਲਾ ਕੁਸ਼ਚਨ, ਇਹ ਆਪਾਂ ਪੁਰਾਣਾ ਹੋ ਗਿਆ, ਹੁਣ ਨੈਕਸਟ ਕਰਦੇ ਹਾਂ। ਹੂ ਵਾਜ਼ ਅ ਫਾਊਂਡਰ ਆਫ ਦਾ ਆਰਗਨਾਈਜੇਸ਼ਨ ਆਫ ਅਭਿਨਵ ਭਾਰਤ ਇਨ 1904। ਜਦੋਂ ਆਪਾਂ ਗੱਲ ਕਰਦੇ ਹਾਂ 1904 ਦੇ ਵਿੱਚ ਅਭਿਨਵ ਭਾਰਤ ਨੂੰ ਕਿਹਦੇ ਦੁਆਰਾ ਫਾਊਂਡ ਕੀਤਾ ਗਿਆ, ਆਪਸ਼ਨ ਦਿੱਤੇ ਗਏ ਨੇ ਲਾਲਾ ਹਰਦਿਆਲ, ਵੀ ਡੀ ਸਰਵਾਕਰ, ਗਣੇਸ਼ ਸਰਵਾਕਰ ਜਾਂ ਬੋਥ ਸੈਕਿੰਡ ਐਂਡ ਥਰਡ। ਯੈਸ, ਅਗੇਨ ਅ ਵੈਰੀ ਇੰਪੋਰਟੈਂਟ ਕੁਸ਼ਚਨ, ਬੀ ਵਿਲ ਬੀ ਦਾ ਰਾਈਟ ਆਨਸਰ, ਨੋ। ਹੋਰ ਨੋ ਬੱਚਾ, ਆਨਸਰ ਜਿਹੜਾ ਹੈਗਾ ਵਾ ਉਹ ਤੁਹਾਡਾ ਆਏਗਾ ਗਣੇਸ਼ ਸਰਵਾਕਰ। ਕਿਉਂ? ਕਿਉਂਕਿ ਗਣੇਸ਼ ਸਰਵਾਕਰ ਜੀ ਨੇ, ਗਣੇਸ਼ ਸਰਵਾਕਰ ਕੌਣ ਸੀਗੇ, ਇਹ ਗਣੇਸ਼ ਦਾਮੋਦਰ ਸਰਵਾਕਰ ਐਲਡਰ ਬ੍ਰਦਰ ਸੀਗੇ ਤੁਹਾਡੇ ਵੀ ਡੀ ਸਰਵਾਕਰ ਦੇ, ਵਿਨਾਇਕ ਦਾਮੋਦਰ ਸਰਵਾਕਰ ਦੇ। ਅਤੇ 1904 ਦੇ ਵਿੱਚ ਬ੍ਰਿਟਿਸ਼ ਰੂਲ ਨੂੰ ਐਂਡ ਕਰਨ ਲਈ ਇਹਨਾਂ ਦੇ ਦੁਆਰਾ ਅਭਿਨਵ ਭਾਰਤ ਦੀ ਜਿਹੜੀ ਔਰਗਨਾਈਜੇਸ਼ਨ ਹੈ ਉਹਨੂੰ ਸਟੈਬਲਿਸ਼ ਕੀਤਾ ਗਿਆ। ਤਾਂ ਕਰਕੇ ਆਪਾਂ ਇੱਥੇ ਜਿਹੜਾ ਆਨਸਰ ਲਗਾਵਾਂਗੇ ਉਹ ਲਗਾਵਾਂਗੇ ਗਣੇਸ਼ ਸਰਵਾਕਰ। ਬਟ ਬਹੁਤ ਸਾਰੀ ਬੁੱਕਸ ਦੇ ਵਿੱਚ ਤੁਸੀਂ ਅਗਰ ਦੇਖੋਗੇ ਅਭਿਨਵ ਭਾਰਤ ਦੀ ਸਥਾਪਨਾ, ਠੀਕ ਹੈ, ਅਭਿਨਵ ਭਾਰਤ ਦੀ ਸਥਾਪਨਾ ਕਿਹਨੂੰ ਕਿਹਾ ਜਾਂਦਾ, ਮਤਲਬ ਕੌਣ ਅਭਿਨਵ ਭਾਰਤ ਸੁਸਾਇਟੀ ਹੈ ਉਹ ਕਿਹਨੂੰ ਕਿਹਾ ਜਾਂਦਾ ਹੈਗਾ, ਕਿ ਕਿਹਦੇ ਦੁਆਰਾ ਕੀਤੀ ਗਈ ਸੀ, ਵਿਨਾਇਕ ਦਮੋਦਰ ਸਰਵਾਕਰ, ਹੈ ਨਾ। ਇਹਨਾਂ ਦਾ ਨਾਮ ਵੀ ਤੁਹਾਨੂੰ ਦੇਖਣ ਨੂੰ ਮਿਲਦਾ ਹੈ ਜੋ ਕਿ ਉਹਨਾਂ ਦੇ ਬ੍ਰਦਰ ਸੀਗੇ। ਅਤੇ ਆਪਾਂ ਕਹਿ ਸਕਦੇ ਹਾਂ ਬਹੁਤ ਸਾਰੀ ਬੁੱਕ ਦੇ ਵਿੱਚ ਵੀ ਡੀ ਸਰਵਾਕਰ ਦਾ ਨਾਮ ਵੀ ਨਾਲ ਜੋੜਿਆ ਜਾਂਦਾ ਹੈਗਾ, ਤਾਂ ਕਰਕੇ ਜਿਹੜਾ ਇੱਥੇ ਆਨਸਰ ਆਏਗਾ ਬੋਥ ਸੈਕਿੰਡ ਐਂਡ ਥਰਡ ਆਏਗਾ। ਗਣੇਸ਼ ਦਾ ਸਰਵਾਕਰ ਵੀ ਇਨਕਲੂਡ ਸੀਗੇ, ਵੀ ਡੀ ਸਰਵਾਕਰ ਵੀ ਇਨਕਲੂਡ ਸੀ। ਕਈ ਵਾਰੀ ਇਸ ਨੂੰ ਆਪਾਂ ਕੀ ਕਹਿੰਦੇ ਹੈਗੇ ਹਾਂ, ਯੰਗ ਇੰਡੀਆ ਸੁਸਾਇਟੀ ਦੇ ਨਾਮ ਤੋਂ ਵੀ ਜਾਣਦੇ ਹਾਂ। ਕਈ ਵਾਰੀ ਇਗਜ਼ਾਮ ਦੇ ਵਿੱਚ ਸਾਨੂੰ ਇੱਦਾਂ ਵੀ ਆ ਜਾਏਗਾ ਅਭਿਨਵ ਭਾਰਤ ਸੁਸਾਇਟੀ। 1904 ਦੇ ਵਿੱਚ ਇਹਨੂੰ ਇਸਟੈਬਲਿਸ਼ ਕੀਤਾ ਗਿਆ। ਤੁਹਾਨੂੰ ਯਾਦ ਰੱਖਣਾ ਦੋਨੋਂ ਪਰਸਨ, ਵਨ ਇਜ਼ ਗਣੇਸ਼ ਸਵਾਕਰ, ਸੈਕਿੰਡ ਵੀ ਡੀ ਸਵਾਕਰ, ਦੋਨੋਂ ਪਰਸਨ ਜਿਹੜੇ ਸੀ ਉਹ ਤੁਹਾਡੇ ਰਿਸਪੋਂਸੀਬਲ ਸੀਗੇ ਅਭਿਨਵ ਭਾਰਤ, ਯਾਨੀ ਕਿ ਅਭਿਨਵ ਭਾਰਤ ਸੁਸਾਇਟੀ, ਯਾਨੀ ਕਿ ਜਿਹਨੂੰ ਆਪਾਂ ਕਹਿੰਦੇ ਹਾਂ ਯੰਗ ਇੰਡੀਆ ਸੁਸਾਇਟੀ ਲਈ ਇਸਟੈਬਲਿਸ਼ਮੈਂਟ ਲਈ। ਰਾਈਟ, ਸਮਝ ਆ ਗਿਆ, ਤਾਂ ਕਰਕੇ ਆਪਾਂ ਇੱਥੇ ਬੋਥ ਲਗਾਵਾਂਗੇ। ਅਗਲਾ ਕੁਸ਼ਚਨ, ਆਲ ਇੰਡੀਆ ਕਿਸਾਨ ਸਭਾ ਜਿਹੜੀ ਹੈ ਇਹਨੂੰ ਫਾਊਂਡਡ ਕੀਤਾ ਗਿਆ ਬਾਈ ਹੂਮ 1936 ਦੇ ਵਿੱਚ। ਹਾਂਜੀ, ਜਦੋਂ ਆਪਾਂ ਆਲ ਇੰਡੀਆ ਕਿਸਾਨ ਸਭਾ ਦੇ ਬਾਰੇ ਗੱਲ ਕਰਦੇ ਹਾਂ, 1936 ਦੇ ਵਿੱਚ ਇਹਨੂੰ ਕਿਹਦੇ ਦੁਆਰਾ ਫਾਊਂਡਡ ਕੀਤਾ ਗਿਆ, ਆਪਸ਼ਨ ਦਿੱਤੇ ਗਏ ਨੇ ਮਹਾਤਮਾ ਗਾਂਧੀ ਜੀ ਦੇ ਦੁਆਰਾ, ਸਰਦਾਰ ਵੱਲਭ ਭਾਈ ਪਟੇਲ ਦੇ ਦੁਆਰਾ, ਜੇ ਬੀ ਕਿਰਪਾਨੀ ਦੇ ਦੁਆਰਾ, ਸਹਿਜਾਨੰਦ ਸਰਸਵਤੀ ਦੇ ਦੁਆਰਾ। ਕੀ ਆਏਗਾ, ਆਲ ਇੰਡੀਆ ਕਿਸਾਨ ਸਭਾ ਵਾਸ ਫਾਊਂਡਡ ਬਾਈ ਹੂਮ? ਓਕੇ, ਹਾਂਜੀ ਬੱਚੇ, ਜਦੋਂ ਆਪਾਂ ਗੱਲ ਕਰਦੇ ਨਾ ਟੂ ਪ੍ਰੋਟੈਕਟ ਅ ਪੀਜ਼ੈਂਟਸ ਜਿਹੜੇ ਸੀਗੇ ਫਰੋਮ ਅ ਇੱਕ, ਉਹਨਾਂ ਨਾਲ ਬਹੁਤ ਜ਼ਿਆਦਾ ਇਕੋਨਮੀਕਲੀ ਐਕਸਪਲੋਇਟੇਸ਼ਨ ਹੋ ਰਿਹਾ ਸੀ, ਜ਼ਮੀਂਦਾਰ ਉਹਨਾਂ ਨੂੰ ਲੁੱਟ ਰਹੇ ਸੀਗੇ, ਤਾਂ ਕਰਕੇ ਇੱਕ ਕਿਸਾਨ ਲਈ ਕੋਈ ਸਭਾ ਦੀ ਲੋੜ ਸੀਗੀ। ਅਤੇ 1936 ਦੇ ਵਿੱਚ ਜਿਹੜੇ ਤੁਹਾਡੇ ਸਹਿਜਾਨੰਦ ਸਰਸਵਤੀ ਸੀਗੇ ਇਹਨਾਂ ਦੇ ਦੁਆਰਾ 1936 ਦੇ ਵਿੱਚ ਲਖਨਊ ਦੇ ਵਿੱਚ, ਠੀਕ ਹੈ, ਇਸ ਕਿਸਾਨ ਸਭਾ ਨੂੰ
फाउंड किया गया। ये तुहाडे पहले प्रेजिडेंट भी सीगे तुहाडे ऑल इंडिया किसान सभा दे। दोनों क्वेश्चन इंपॉर्टेंट है, सब तो पहला किदे द्वारा फाउंडेड किया गया, दूजा कद ये फाउंडेड हुए सी। दोनों क्वेश्चन एग्जाम दे विच आ सकते हैं। आंसर जड़ा है तुहाडा बच्चा आएगा डी। ठीक है, सहजानंद सरस्वती 1936 ऑल इंडिया किसान सभा। नैक्सट अगला क्वेश्चन कहता है, जो आप रियोतवारी सिस्टम के बारे गल करते हैं, ब्रिटिश रिटेन द राइट टू, हाँ जी रियोतवारी सिस्टम ब्रिटिश रिटेन द राइट टू इजेक्ट द पीजेंट एट द विल ऑफ द ब्रिटिश, इनहांस द लैंड रेवन्यू एट द विल ऑफ द ब्रिटिश। चूज करना हैगा अपना ये रियोतवारी सिस्टम जड़ा हैगा ब्रिटिशर्स को केड़ा राइट हुंदा सीगा, ये क्वेश्चन तुहाडे तों पूछा जा रहा है। जिवें तुसीं परमानेंट सैटलमेंट सिस्टम के बारे गल करते हो जिदे विच फिक्सड रेवन्यू ब्रिटिशर्स नूं आंदा सी, उसी तरीके नाल रियोतवारी सिस्टम के बारे तुहाडे तों पूछा जा रहा है। सब तो पहला सानूं यह पता होना चाहिए कि जदों आपां रियोतवारी सिस्टम के बारे गल करते हैं, रियोतवारी सिस्टम इंट्रोड्यूस किहदे द्वारा किया गया। आंसर तुहाडा आना चाहिए थॉमस मुनरो के द्वारा। ठीक है, कदों किया गया ये भी तुहानूं पता होना चाहिए 1820 दे विच। हुण रियोतवारी सिस्टम के मतलब की होंगे सके कि जिहड़े तुहाडे पीजेंट्स होंगे सी, जिहड़े तुहाडे फार्मर्स होंगे सी, वो प्रॉपर्टी राइटर्स होंगे सी। रियोतवारी सिस्टम च अलाउड किया जाता सी कि तुसीं रियोत जिहड़ा है डायरैक्टली ब्रिटिशर्स नूं रेवन्यू जिहड़ा है दे सकदा हैगा। तो इहदे विच जिहड़ा पीजेंट दी विल दे अनुसार जिहड़ा है रेवन्यू नहीं होंदे सी, देना ही पैंदा सी फोर्सफुली, फसदा नहीं आएगा। इनहांस द लैंड रेवन्यू एट द विल ऑफ द ब्रिटिश, ये तुहाडा सही हैगा क्योंकि वह रेवन्यू अपनी मर्जी नाल इनहांस कर सकते सीगे, तां करके जिहड़ा इत्थे आंसर आएगा बच्चा आएगा सैकेंड। ठीक है, जिहड़ी परसेंटेज होंदी सी रेवन्यू दी वह काफ़ी ज़्यादा हाई होंदी सी, ते एवरी तीन थ्री थर्टी थर्टी ईयर्स के बाद उन्हें चेंज कर दिता जाता सीगा। तो ये जिहड़ी हैगी है वाली हाई होंदी सी, अपनी मर्जी नाल वह चेंज करते रहिंदे सी। अगला क्वेश्चन, विच एक्ट प्रोवाइडिड सम शेयर टू इंडियंस इन द एडमिनिस्ट्रेशन ऑफ देयर कंट्री, हाँ जी किहड़े एक्ट ने इदा दा प्रोवाइड किया कि कुछ शेयर जिहड़ा हैगा वा बच्चा इंडियंस नूं भी दिता जाएगा ऑफ देयर कंट्री। कि वह रेगुलेटिंग एक्ट 1773 सी, कि वह पिट्स इंडिया एक्ट 1784 सी, कि वह चार्लेस एक्ट 1833 सी, या वह चार्लेस एक्ट 1813 सी, की आएगा। तानू एक गल पता है कि जिहड़ा इंडियंस होंदे ने, ठीक है, जिवें 87 सैक्शन सीगा जिहदे विच इह कहा गया सीगा कि कुछ पोस्ट ते सर्विसिज़ जिहड़ियां हुंदियां ने आपां देवांगे इंडिया नूं वी, मतलब जिहदे विच स्टेट किया गया सी कि बई सम शेयर जिहड़ा है थोड़ा कंट्री दा दे सकदे आ, किसदे बेसिस दे उत्ते, जे ग्राउंड ऑफ रिलीजन दे बेसिस उत्ते, प्लेस ऑफ बर्थ, रिलीजियस डिसेंट दे, कलर ऑफ देम। कई बार ना मतलब ब्रिटिशर्स की करते थे, जिवें रेगुलेटिंग एक्ट का फर्स्ट एक्ट सेगा, इस गवर्नर जनरल की पोस्ट में इंट्रोड्यूस किया गया, सुप्रीम कोर्ट इंट्रोड्यूस की गई, पिट्स इंडिया एक्ट के ड्यूल गवर्नमेंट जी एस्टैबलिश की गई, क्यों नवी एक बॉडी क्रिएट की गई सी जिन्होंने आप कहने बोर्ड ऑफ कंट्रोल, चार्लेस एक्ट 1833 एदा होया सी, कहिंदा स्टेटेड दैट कि कोई परसन जिहड़ा हैगा वा उसनू कोई परसन नो परसन ऑफ इंडिया और द क्राउन would be debarred from any place or post or services on the basis of ground, religion, place of birth, descent or color or any of them, मतलब discrimination नहीं की जाएगी। पहले की होंदा सी 1833 तो पहला ब्रिटिशर्स लिखते सीगे कुछ इस तरीके की लाइन, डॉग्स एंड इंडियंस आर नॉट अलाउड। ठीक है, वो इदा साढ़े नाल करते होंगे सीगे, ते ये डिस्क्रिमिनेशन ही है। अगर अज के टाइम पर कोई इदा का करे तो मैनू लगता है कि सब तो ऑफेंसिबल सज़ा उन्होंने मिलेगी, तो बट अगर असं इतने गल करते हैं आंसर जोड़ा थोड़ा आएगा चार्लेस एक्ट 1833। नैक्सट क्वेश्चन की और बात दें, अगला क्वेश्चन बच्चा देखो, क्वेश्चन कहता है विच ऑफ द फॉलोविंग इज़ द फर्स्ट गवर्नर जनरल ऑफ ब्रिटिश ऑक्यूपाइड इंडिया, इन्हों के तुहाडे गवर्नर जनरल है जिहड़े जदों ब्रिटिशर्स तुहाडे इंडिया दे विच सीगे, फर्स्ट गवर्नर जनरल। जो भी ब्रिटिश इंडिया आता ना, ब्रिटिश इंडिया का मतलब क्या होता कि उदो ब्रिटिशर्स भारत के रूल कर रहे थे। हाँ जी दसो की आंसर आएगा, वट विल बी द राइट आंसर, विलियम बेंटिक सीगे फर्स्ट गवर्नर जनरल ऑफ ब्रिटिश इंडिया, या वॉरन हास्टिंग सीगे, या लॉर्ड मिंटो सीगे, या लॉर्ड कैनिंग सीगे। इट्स अ वेरी ईजी क्वेश्चन,
ਜਦੋਂ ਆਪਾਂ ਗਵਰਨਰ ਜਨਰਲ ਆਫ ਬੰਗਾਲ ਦੇ ਬਾਰੇ ਗੱਲ, ਗਵਰਨਰ ਜਨਰਲ ਆਫ ਇੰਡੀਆ ਦੀ, ਉਹ ਤੁਹਾਡੇ ਕੌਣ ਸੀਗੇ? ਵਿਲੀਅਮ ਬੈਂਟਿਕ, ਰਾਈਟ? ਤਾਂ ਵਿਲੀਅਮ ਬੈਂਟਿਕ ਵਿਲ ਬੀ ਦਾ ਰਾਈਟ ਆਨਸਰ, ਕਿ ਵਿਲੀਅਮ ਬੈਂਟਿਕ ਜਿਹੜੇ ਸੀਗੇ ਉਹ ਤੁਹਾਡੇ ਪਹਿਲੇ ਗਵਰਨਰ ਜਨਰਲ ਸੀ। ਕੀ ਤੁਸੀਂ ਮੈਨੂੰ ਇਹ ਦੱਸ ਸਕਦੇ ਹੈਗੇ ਹੋ ਕਿ ਕਿਹੜੀ ਤੁਹਾਡਾ ਇੱਦਾਂ ਦਾ ਐਕਟ ਸੀਗਾ ਜਿਹਨੇ ਗਵਰਨਰ ਜਨਰਲ ਦੀ ਪੋਸਟ ਆਫ ਇੰਡੀਆ ਨੂੰ ਇੰਟਰੋਡਿਊਸ ਕੀਤਾ? ਕਿਹੜਾ ਇੱਦਾਂ ਦਾ ਐਕਟ ਸੀਗਾ ਜਿਹਨੇ ਗਵਰਨਰ ਜਨਰਲ ਦੀ ਪੋਸਟ ਨੂੰ ਇੰਟਰੋਡਿਊਸ ਕੀਤਾ? ਉਹ ਐਕਟ ਸੀਗਾ ਤੁਹਾਡਾ ਚਾਰਟਰਡ ਐਕਟ 1833 ਬੱਚਾ, ਚਾਰਟਰਡ ਐਕਟ 1833, ਆਨਸਰ ਵਿਲ ਬੀ ਏ। ਠੀਕ ਹੈ, ਹਾਂ, ਅਗਲਾ ਕੁਸ਼ਚਨ, ਹੂ ਆਫ ਦ ਫੋਲੋਇੰਗ ਗਵਰਨਰ ਜਨਰਲ ਵਾਜ ਫਸਟ ਟੂ ਐਸੋਸੀਏਟ ਹਿਮਸੈਲਫ ਵਿਦ ਦ ਵੈਲਫੇਅਰ ਐਕਟੀਵਿਟੀਜ਼ ਆਫ ਦ ਪੀਪਲ? ਇਹਨਾਂ ਵਿੱਚੋਂ ਕਿਹੜਾ ਗਵਰਨਰ ਜਨਰਲ ਸੀਗਾ ਜਿਹਨੇ ਇਹ ਕਿਹਾ ਕਿ ਬਈ ਹੁਣ ਮੈਂ ਵੈਲਫੇਅਰ ਆਫ ਦ ਪੀਪਲ ਲਈ ਕੰਮ ਕਰਾਂਗਾ? ਆਪਸ਼ਨ ਦਿੱਤੇ ਗਏ ਨੇ ਬੱਚਾ, ਲਾਰਡ ਵਿਲੀਅਮ ਬੈਂਟਿੰਕ, ਔਕਲੈਂਡ, ਵਾਰਨ ਹਾਸਟਿੰਗ ਜਾਂ ਲਾਰਡ ਕੌਰਨਵਾਲਿਸ। ਹਾਂਜੀ, ਕੀ ਆਨਸਰ ਆਏਗਾ ਬੱਚਾ? ਯੈਸ, ਹੂ ਆਫ ਦ ਫੋਲੋਇੰਗ ਗਵਰਨਰ ਜਨਰਲ ਜਿਹੜੇ ਫਸਟ ਤੁਹਾਡੇ ਐਸੋਸੀਏਟ ਸੀਗੇ ਵੈਲਫੇਅਰ ਐਕਟੀਵਿਟੀਜ਼ ਆਫ ਦ ਪੀਪਲ, ਕੌਣ ਸੀਗੇ ਪਹਿਲੇ ਜਿਨ੍ਹਾਂ ਨੇ ਸਤੀ ਪ੍ਰਥਾ ਨੂੰ ਵੀ ਕੀਤਾ, ਠੀਕ ਹੈ, ਤੁਹਾਡਾ ਇੰਟਰੋਡਿਊਸ ਕੀਤਾ ਲਾਰਜ ਨੰਬਰ ਆਫ ਰਿਫੋਰਮਸ? ਹਾਂ ਬਿਲਕੁਲ, ਤੁਹਾਡੇ ਲਾਰਡ ਵਿਲੀਅਮ ਬੈਂਟਿਕ ਸੀਗੇ, ਇਹ ਵਿਲ ਬੀ ਦਾ ਰਾਈਟ ਆਨਸਰ, ਫਸਟ ਗਵਰਨਰ ਜਨਰਲ ਸੀਗੇ ਜਿਹੜੇ ਵੈਲਫੇਅਰ ਆਫ ਦ ਪੀਪਲ ਲਈ। ਹਾਂਜੀ ਬੱਚਾ, ਵੀਡੀਓ ਲਈ ਵੀ ਹੈ ਕਿਉਂਕਿ ਮਾਡਰਨ ਹਿਸਟਰੀ ਤੁਹਾਡੇ ਇਗਜ਼ਾਮ ਦੇ ਵਿੱਚ ਹੈਗੀ ਹੈ, ਤੁਸੀਂ ਲੈ ਸਕਦੇ ਹੋ। ਹੂ ਆਫ ਦ ਫੋਲੋਇੰਗ ਸ਼ੋਡ ਆ ਟ੍ਰਿਬਿਊਟ ਟੂ ਰਾਣੀ ਲਕਸ਼ਮੀ ਬਾਈ ਬਾਏ ਹਿਸ ਵਰਡਸ, ਠੀਕ ਹੈ, ਹੇਅਰ ਲੇ ਦਾ ਵੂਮੈਨ ਹੂ ਵਾਜ਼ ਦਾ ਓਨਲੀ ਮੈਨ ਅਮੰਗ ਦਾ ਰੈਬਲਸ, ਖੂਬ ਲੜੀ ਮਰਦਾਨੀ ਵੋ ਥੀ ਝਾਂਸੀ ਵਾਲੀ ਰਾਣੀ ਥੀ। ਉਹਨਾਂ ਨੇ ਇਹ ਕਿਹਾ ਕਿ ਇਹ ਇੱਕ ਵੂਮੈਨ ਸੀਗੀ ਜੋ ਇੰਨੇ ਸਾਰੇ ਬੰਦਿਆਂ ਦੇ ਵਿੱਚੋਂ ਇੱਕ ਸੀ ਜੋ ਬਹੁਤ ਅੱਛੇ ਨਾਲ ਲੜੀ। ਇਹ ਕਿਹਨੇ ਕਿਹਾ? ਰਾਣੀ ਲਕਸ਼ਮੀ ਬਾਈ, ਦ ਗ੍ਰੇਟ ਰਿਵੋਲਟ 1857 ਦੇ ਵਿੱਚ, ਇਹ ਕਿਹਨੇ ਕਿਹਾ ਸੀਗਾ? ਇਹਨਾਂ ਨੇ ਡਿਫੀਟਿਡ ਕੀਤਾ ਸੀਗਾ ਹੂਗ ਰੋਜ਼ ਨੂੰ, ਜੋ ਇਹਨਾਂ ਨੂੰ ਚਾਹੁੰਦਾ ਸੀਗਾ, ਇਹਨਾਂ ਦੀ ਬੋਡੀ ਨੂੰ ਚਾਹੁੰਦਾ ਸੀਗਾ ਕਿ ਬਈ ਇਹਨਾਂ ਦੀ ਬੋਡੀ ਆਏ ਤਾਂ ਉਹਨੂੰ ਕੈਪਚਰ ਕਰ ਲਏ, ਉਹਨਾਂ ਨੂੰ ਮਤਲਬ ਤਕਲੀਫ ਦੇਵੇ। ਪਰ ਰਾਣੀ ਝਾਂਸੀ ਨੇ ਕੀ ਕੀਤਾ? ਉਹਨਾਂ ਨੇ ਖੂਬ ਲੜਿਆ, ਠੀਕ ਹੈ, ਬਟ ਲਾਸਟ ਦੇ ਵਿੱਚ ਜਦੋਂ ਉਹਨਾਂ ਦੀ ਡੈਥ ਹੋ ਰਹੀ ਸੀ ਤਾਂ ਉਹਨਾਂ ਨੇ ਆਪਣੇ ਕਿਸੇ ਪਰਸਨ ਨੂੰ ਕਿਹਾ ਸੀ ਕਿ ਮੇਰੀ ਬੋਡੀ ਅੰਗਰੇਜ਼ਾਂ ਦੇ ਹੱਥ ਨਹੀਂ ਲੱਗਣੀ ਚਾਹੀਦੀ, ਰਾਈਟ? ਅਤੇ ਇੱਥੇ ਰੋਜ਼ ਵਿਲ ਬੀ ਦਾ ਰਾਈਟ ਆਨਸਰ, ਬਿਲਕੁਲ ਏ ਵਿਲ ਬੀ ਦਾ ਆਨਸਰ। ਤਾਂ ਹੀ ਇਹਨਾਂ ਨੂੰ ਕਿਹਾ ਜਾਂਦਾ ਖੂਬ ਲੜੀ ਮਰਦਾਨੀ ਵੋ ਥੀ ਝਾਂਸੀ ਵਾਲੀ ਰਾਣੀ ਥੀ। ਓਕੇ, ਨੈਕਸਟ ਕੁਸ਼ਚਨ, ਹੂ ਆਫ ਦ ਫੋਲੋਇੰਗ ਟਰਮਡ ਐਜ਼ ਅ ਪਾਰਟੀਸ਼ਨ ਆਫ ਬੰਗਾਲ ਐਜ਼ ਅ ਗ੍ਰੇਟ ਨੈਸ਼ਨਲ ਡਿਜ਼ਾਸਟਰ? ਇਹਨਾਂ ਵਿੱਚੋਂ ਪਾਰਟੀਸ਼ਨ ਆਫ ਬੰਗਾਲ ਲਈ ਕਿਹਨੂੰ ਗ੍ਰੇਟ ਨੈਸ਼ਨਲ ਡਿਜ਼ਾਸਟਰ ਕਿਹਨੇ ਕਿਹਾ? ਕੀ ਐਸ ਐਨ ਬੈਨਰਜੀ ਨੇ ਕਿਹਾ, ਰਵਿੰਦਰ ਨਾਥ ਟੈਗੋਰ ਨੇ ਕਿਹਾ, ਕ੍ਰਿਸ਼ਨ ਕੁਮਾਰ ਮਿੱਤਰਾ ਨੇ ਕਿਹਾ, ਮਹਾਤਮਾ ਗਾਂਧੀ ਜੀ ਨੇ ਕਿਹਾ? ਹਾਂਜੀ, ਕਿਹਨੇ ਇਹ ਕਿਹਾ? ਇੱਕ ਤੁਹਾਡਾ ਨਿਊਜ਼ ਪੇਪਰ ਸੀਗਾ, ਉਸ ਨਿਊਜ਼ ਪੇਪਰ ਦਾ ਨਾਮ ਸੀ ਦੀ ਬੰਗਾਲੀ। ਉਸ ਨਿਊਜ਼ ਪੇਪਰ ਦੇ ਵਿੱਚ ਇਹ ਗੱਲ ਲਿਖੀ ਗਈ ਸੀਗੀ ਕਿ ਇਹ ਇੱਕ ਗ੍ਰੇਟ ਨੈਸ਼ਨਲ ਡਿਜ਼ਾਸਟਰ ਹੈਗਾ। ਕਿਹਦੇ ਦੁਆਰਾ ਸੀਗਾ? ਇਹ ਤੁਹਾਡੇ ਪਰਸਨ ਸੀਗੇ ਐਸ ਐਨ ਬੈਨਰਜੀ, ਸੁਰਿੰਦਰ ਨਾਥ ਬੈਨਰਜੀ ਦੇ ਦੁਆਰਾ ਜਿਹੜਾ ਇਹ ਗੱਲ ਕਹੀ ਸੀਗੀ ਕਿ ਜਿਹੜਾ ਤੁਹਾਡਾ ਬੰਗਾਲ ਦਾ ਪਾਰਟੀਸ਼ਨ ਹੈਗਾ ਜੋ ਲਾਰਡ ਕਰਜ਼ਨ ਦੇ ਦੁਆਰਾ 1905 ਦੇ ਵਿੱਚ ਕੀਤਾ ਗਿਆ ਅਤੇ 1911 ਦੇ ਵਿੱਚ ਦੁਬਾਰਾ ਰੀਯੂਨਾਈਟ ਹੋ ਗਿਆ ਅਤੇ 1905 ਤੋਂ ਬਾਅਦ ਆਪਾਂ ਸਵਦੇਸ਼ੀ ਮੂਵਮੈਂਟ ਵੀ ਚਲਾਇਆ ਅਤੇ 1907 ਦੇ ਵਿੱਚ ਆਪਾਂ ਸੂਰਤ ਸਪਲਿੱਟ ਵੀ ਕੀਤੀ ਜਿਹਦੇ ਵਿੱਚ ਆਪਾਂ ਮੋਡਰੇਟ ਅਤੇ ਐਕਸਟ੍ਰੀਮਿਸਟ ਲੀਡਰ ਜਿਹੜੇ ਅਲੱਗ ਅਲੱਗ ਹੋ ਗਏ ਸੀ ਅਤੇ ਇਹਨਾਂ ਦੇ ਦੁਆਰਾ ਕਿਹਾ ਗਿਆ ਕਿ ਬਈ ਇਹ ਗ੍ਰੇਟ ਨੈਸ਼ਨਲ ਡਿਜ਼ਾਸਟਰ ਸੀਗਾ ਕਿਉਂਕਿ ਇਹਨਾਂ ਨੇ ਸਾਨੂੰ ਭਾਰਤ ਨੂੰ ਜਗਾ ਦਿੱਤਾ ਸੀਗਾ ਵੀ ਇਹ ਅੰਗਰੇਜ਼ ਸਾਡੇ ਲਈ ਸਹੀ ਨਹੀਂ ਹੈਗੇ। ਹਾਂਜੀ, ਵਾਟ ਇਜ਼ ਅ ਨੇਮ ਆਫ ਆਟੋਬਾਇਓਗ੍ਰਾਫੀ? ਆਟੋਬਾਇਓਗ੍ਰਾਫੀ, ਅਗਰ ਅਸੀਂ ਮਹਾਤਮਾ ਗਾਂਧੀ ਜੀ ਦੇ ਬਾਰੇ ਗੱਲ ਕਰੀਏ, ਉਹਨਾਂ ਦੀ ਆਟੋਬਾਇਓਗ੍ਰਾਫੀ ਦਾ ਨੇਮ ਕੀ ਸੀਗਾ? ਇਟਸ ਅ ਵੈਰੀ ਇੰਪੋਰਟੈਂਟ। ਉਹਨਾਂ ਨੇ 1925 ਤੋਂ ਲੈ ਕੇ 1929 ਤੱਕ ਦੀ ਜਰਨੀ ਆਪਣੀ ਇੱਥੇ ਰੀਪ੍ਰਜੈਂਟ ਕੀਤੀ ਸੀ, ਪਬਲਿਸ਼ ਹੋਈ ਸੀ, ਮਤਲਬ 1925 ਤੋਂ ਲੈ ਕੇ 1929 ਤੱਕ ਜਰਨਲ ਜਿਹੜਾ ਸੀ ਨਵ ਜੀਵਨ ਦੇ ਵਿੱਚ ਪਬਲਿਸ਼ ਹੋਈ ਸੀਗੀ ਅਤੇ ਇੰਗਲਿਸ਼ ਟਰਾਂਸਲੇਸ਼ਨ ਜਿਹੜੀ ਸੀਗੀ ਉਹ ਕੀਤੀ ਗਈ ਸੀਗੀ। ਉਹ ਪਬਲਿਸ਼ ਕਿਹਦੇ ਵਿੱਚ ਹੋਈ ਸੀ? ਯੰਗ ਇੰਡੀਆ ਦੇ ਵਿੱਚ। ਉਹ ਕਿਹੜੀ ਸੀ? ਦ ਸਟੋਰੀ ਆਫ ਮਾਈ ਐਕਸਪੈਰੀਮੈਂਟਸ ਵਿਦ ਟਰੁੱਥ, ਆਨਸਰ ਵਿਲ ਬੀ ਸੀ। ਅੱਛਾ, ਕਦੀ ਤੁਸੀਂ ਇੱਕ ਗੱਲ ਸੋਚੀ ਹੈ, ਅਸੀਂ ਅਗਰ ਇੱਕ ਪਰਸਨ ਨੂੰ ਕਨਵਿੰਸ ਕਰਨ ਬੈਠੀਏ ਕਿੰਨਾ ਔਖਾ ਹੁੰਦਾ?
इफ आई वॉन्ट टू कन्विंस जस्ट अ वन परसन किन्ना औखा है। ये परसन पूरे भारत को कन्विंस कर गया। वट अ कम्यूनीकेशन स्किल्स ही हैव, है ना, किन्नी वधिया कम्यूनीकेशन स्किल्स होणगियां उन्हां दियां कि इन्होंने पूरे इंडिया के भारत के लोगों को कन्विंस कर लिया कि नहीं आप इस तरीके लड़ांगे, नहीं आप इस तरीके लड़ांगे, नहीं तो नॉन वायलेंस ही चलना चाहिए, खादी का प्रचार होना चाहिए, है ना। सोचने वाली गल है ये, इन्होंने जिन्नी भी कम्यूनीकेशन स्किल्स ना साउथ अफ्रीका दे विच सीखिया सी, उस तो बाद जिहड़ी है इंडिया दे विच आके इन्होंने इंप्लीमेंट किया सी। अगला क्वेश्चन, क्वेश्चन कहता है द प्रेस लॉ इनक्वायरी कमेटी ऑफ 1948 इन्हें सजेस्ट किया रिपीलिंग विच अमंग द फॉलोइंग लॉस। हाँ जी, 1948 दी जिहड़ी प्रेस लॉ इनक्वायरी कमेटी बैठी सी उन्हें किहड़ा लॉ नूं रिपील करन दी गल कीती। अजकल बहुत लोग बहुत ढीठ हो गए ने। अच्छा, पहला भी इदा ही सीगा यार, कोई ज़्यादा फर्क नहीं सीगा। अजकल अगर इन्फ्लुएंस करना है किसी नूं सोशल मीडिया काफ़ी है, है ना। अजकल थोड़ा होर ईजी हो गया इन्फ्लुएंस करना। उस वक्त इन्फ्लुएंस करना जदों कुछ नहीं होंदा सीगा, ना न्यूज़पेपर ना वीडियो, मतलब न्यूज़पेपर होंदे सी ना वीडियोज़ होंदी सीगियां, उस वक्त इन्फ्लुएंस करना थोड़ा डिफिकल्ट सीगा। हाँ हाँ जी, इंडियन स्टेट्स प्रो एक्ट 1934, फॉरन रिलेशन एक्ट 1932, इंडियन प्रेस एमरजेंसी एक्ट ऑफ 1932 या ऑल ऑफ द अबव। हाँ जी, आंसर विल बी बच्चा ऑल ऑफ द अबव। प्रेस लॉ इनक्वायरी ने ये सारे दे सारे खत्म करते, जिवें इंडियन स्टेट प्रोटेक्शन एक्ट 1934, फॉरन रिलेशन्स वाला एक्ट, इंडियन प्रेस एक्ट 1932, सारे दे सारे इन्होंने रिपील किए सीगे। ठीक है, एमरजेंसी पावर्स एक्ट भी जिन्हों कहा जाता है। यस प्रियंका, बिल्कुल बच्चा बिल्कुल सही बोलिया। ओके, अगला क्वेश्चन, हु अमंग द फॉलोइंग कमीशन ने यह रिकमेंडेड किया कि टू प्लेस यूनिवर्सिटी एजुकेशन इन टू अ कॉनकोरेंट लिस्ट। कॉनकोरेंट लिस्ट का मतलब क्या होता है, जिते थोड़ा स्टेट भी लॉ बना सकता है ते थोड़ा सेंटर भी। इत्थे वो सारे सब्जेक्ट्स जिहड़े होंदे ने मैनशन होंदे ने। ऐ पूजा देखो हुण गगनदीप नूं छेड़दी पई है, है ना। पूजा फिर उन्हें तेनूं छेड़ना है कि करदी सी, फिर तू कहना मैनूं छेड़दे पए आ, तुसीं कहना मैनूं छेड़दे पए आ। हुण गगनदीप ने कुछ नहीं कहा, मैं देखदी हुणी कमेंट्स, तुहाडे कमेंट्स ते मेरा ध्यान हुंदा आंसर ते। हाँ जी, ऑप्शन की आना है, राधा कृष्ण कमीशन। हाँ जी, की आएगा भाई, राधा कृष्ण कमीशन आएगा कि कॉन्करेंट लिस्ट ने राधा कृष्ण मिशन ने क्या सीगा 1948 दे विच कि भाई यूनिवर्सिटी एजुकेशन जड़ी है तुहानू असी अगर गल करिए कॉन्करेंट लिस्ट दे विच आनी चाहिए, तो राधा कृष्ण कमीशन ने यह गल कही सी। हाँ जी बच्चा, ए विल बी द राइट आंसर। फड़ी गई, देखिया इदा नहीं है, मैं देखती हूँ, मैं पता हों। तुसी की सोचते पे हो मैडम की, मतलब उपर स्क्रीन पर ही ध्यान है, तुहाडे वल पूरा ध्यान है मेरा। अगला क्वेश्चन, द ट्रिटी ऑफ कलत वाज साइंड इन विच ईयर। किहड़े ईयर दे विच जिहड़ा कलत जिहड़ा साइन किया गया भाई, ट्रिटी जिहड़ी है 1876 दे विच, 1879 दे विच, 1882 दे विच, 1885 दे विच। हाँ जी, अच्छा नहीं, ज्योति नहीं बोलती, ज्योति चुप रहती, ज्योति बहुत लास्ट बोलती है। हाँ जी, जदों आप गल करते हैं कलत के बारे, ट्रिटी ऑफ कलत एक ही साइन हुई सी बच्चा, ये तुहाडी साइन हुई सी लॉर्ड लिंटन ते खान ऑफ कलत, तां करके इनू खलत ट्रिटी किया जाता है। ठीक है, सैटलमेंट सी कि ब्रिटिश ते तुहाडी ट्राइब जिहड़ियां हुंदियां सी बलूचिस्तान दे विच, उहदे विच जिहड़ी कि पंजाब रीजन दे विच मॉडर्न दे विच आंदे हैगे, ते 1876 दे विच इहनू साइन किया गया सीगा इस ट्रिटी नू। इंपॉर्टेंट क्वेश्चन हैगा तुहाडे पॉइंट ऑफ व्यू नाल, ठीक है, याद रखना है तुहानू। हाँ, कोई घट नहीं हैगा, सही गल है, बिल्कुल सही गल कही गगनदीप ने, आज मैं गगनदीप का साथ दूंगी। अगला क्वेश्चन भाई, हाँ जी, क्वेश्चन कहता है हु गेव द टाइटल
द फादर ऑफ द इंडियन अनरेस्ट टू बाल गंगाधर तिलक। किना ने यह टाइटल दिता सीगा द फादर ऑफ इंडियन अनरेस्ट टू बाल गंगाधर तिलक। गांधी जी ने दिता सी, वैलेंटाइन चरोल ने दिता सी, दादा भाई नरोजी ने दिता सी या एनी बेसेंट ने। हाँ जी, जिमें महात्मा गांधी जी नू महात्मा किने कहा सीगा, रविंद्रनाथ टैगोर ने। चिरोल ने दिता सीगा, बिल्कुल सी। कौन सीगे चिरोल? ब्रिटिश जर्नलिस्ट सीगे, ठीक है। ही गेव द टाइटल द फादर ऑफ इंडियन अनरेस्ट टू हूम? गंगाधर तिलक। बहुत, अगर असी गल करिए ना, मतलब तिलक जी दी ता एनर्जी बहुत तेज सी, बाल गंगाधर तिलक दी। तिलक जी दे द्वारा न्यूज़पेपर भी लिखे गए सी, फॉर एग्जाम्पल केसरी न्यूज़पेपर इज़ अ ग्रेट एग्जाम्पल। हाय, गुड मॉर्निंग कुलविंदर कौर, हाउ आर यू बच्चा? नेक्स्ट क्वेश्चन, बाल गंगाधर तिलक रिसीव द टाइटल लोकमान्य ड्यूरिंग द टाइम ऑफ विच ऑफ द फॉलोइंग इंसीडेंट? हुण इह दसो कि तिलक नू लोकमान्य द टाइटल कदों मिलिया, किहड़े इंसीडेंट दे विच? होम रूल मूवमेंट दे विच, नॉन कोऑपरेशन मूवमेंट दे विच, चंपरन सत्याग्रह दे विच या खेड़ा सत्याग्रह दे विच? होम रूल मूवमेंट 1916 दे विच होया सी, नॉन कोऑपरेशन 1920 दे विच, चंपरन 1917 दे विच, खेड़ा 1918 दे विच। हाँ जी, होम रूल मूवमेंट दे विच मिलिया सीगा लोकमान्य। यानी कि लोकमान्य दा मतलब की हुंदा है? अगर मैं एक वर्ड पूछा कि लोकमान्य दा मतलब की हुंदा है, बिल्कुल 1916 दे विच होम रूल मूवमेंट जदों इन्हां दे द्वारा पूना दे विच चलाया गया सीगा उदों होया सी। ई वाली होम रूल मूवमेंट एनी बेसन ने भी चलाया सी। लोकमान्य दा मतलब की हुंदा है? घर दे रूल दे विच, ज्योति कहिंदी। हाँ जी, मतलब की हुंदा है होम रूल मूवमेंट? बिल्कुल तुहाडा आंसर सही हैगा, यस। तद तक मैं अगला क्वेश्चन करानी, तद तक तुसीं दस्सो लोकमान्य दा मतलब की हुंदा है। हाँ जी, जिहड़ा क्वेश्चन पुछदे उहदा आंसर दिंदे नहीं हैगे है। मैं पूछी लोकमान्य दा मतलब की हुंदा है जी? पीपल्स लीडर, एक्चुअली यस। जिहड़े लोग, जिहड़े लोग मानदे हैगे है उहनूं, एकदा दा लीडर हुंदा उहनूं कहा जांदा है। हू अमंग द फॉलोइंग एक्ट ऑलसो नोन एज द गैगिंग एक्ट? ਕਿਹਨੂੰ ਦਾ ਗੈਗਿੰਗ ਐਕਟ ਬੋਲਿਆ ਜਾਂਦਾ ਹੈ ਬਈ? ਆਪਸ਼ਨ ਦਿੱਤੇ ਗਏ ਨੇ ਬਈ, ਵੈਨਕੂਲਰ ਪ੍ਰੈਸ ਐਕਟ, ਲਾਈਸੈਂਸਿੰਗ ਰੈਗੂਲੇਸ਼ਨ ਐਕਟ 1823, ਸੈਂਸਰਸ਼ਿਪ ਆਫ ਪ੍ਰੈਸ ਐਕਟ 1799 ਜਾਂ ਪ੍ਰੈਸ ਐਕਟ ਆਫ 1835। ਵੈਨਕੂਲਰ ਪ੍ਰੈਸ ਐਕਟ ਕਿਹਨੂੰ ਕਿਹਾ ਜਾਂਦਾ ਹੈ? ਇਹਨੂੰ ਆਪਾਂ ਕਹਿੰਦੇ ਹਾਂ, ਸੋਰੀ ਮੈਂ ਆਂਸਰ ਹੀ ਬੋਲਤਾ, ਵੈਨਕੂਲਰ ਪ੍ਰੈਸ ਐਕਟ ਜਿਹੜਾ 1878 ਦੇ ਵਿੱਚ ਆਇਆ ਸੀਗਾ, ਇਹਨੂੰ ਆਪਾਂ ਦ ਗੈਗਿੰਗ ਐਕਟ ਦੇ ਨਾਮ ਤੋਂ ਵੀ ਜਾਣਦੇ ਹਾਂ। ए विल बी द राइट आंसर, ठीक है, ओके। नो आइडिया, ये केड़ा एक्ट सीगा जिदे विच ये कहा गया सी कि भाई तुसी कुछ भी प्रेस छापेगी तो अंग्रेज़ां नूं दिखाएगी, क्योंकि अंग्रेज़ चाहते सीगे कि भाई ये इदा दा कुछ ना छाप दें जिदा दा साडी बेइज्जती हो जाए या सारे नूं ये पता लग जाए। बच्चा, एक होर गल हैगी है, अगर तुसी पेपर दी तैयारी कर रहे हो, तुहानूं इदा लगता है कि भी तुसी क्वेश्चंस प्रैक्टिस करना चाहते हो, तुसी पंजाब दा प्राइम टेस्ट सीरीज पैक लै सकते हो। YAT77S तुहानूं नाल कोड लगाना है, YAT77S। इहदे विच तुहानूं कम से कम 885 टेस्ट मिल जाएंगे, तुसी क्वेश्चंस जिहड़ी है प्रैक्टिस कर सकते हो। नाल दी नाल अगर तुसी सीनियर असिस्टेंट की तैयारी कर रहे हो या कोऑपरेटिव की तैयारी कर रहे हो, या तुहानूं इदा लगता हैगा कि बई तुसी GSN GK सीखनी है, एक साडा स्पैशलाइज्ड कोर्स बनया हैगा जिहड़ा सिर्फ GK दे उत्ते ही बेस्ड हैगा। इहदे विच मैं GK करवा रही हां तुहानूं, ईवनली करंट अफेयर्स जिहड़े हैगे ने तुहाडे गगन सर करवाणगे, पॉलिटी फतेह सर करवाणगे, साइंस जिहड़ी हैगी है तुहाडी मुस्कान मैम करवाणगे, ते जिहड़ा तुहाडा एक कोर्स हैगा 99 दा तुहानूं पएगा, ठीक है, 999 दा तुहानूं कोड लगाना हैगा YAT77, ठीक है। एक कोर्स तुसी लै सकते हो जो तुहानूं परचेज करना हैगा। उस तो बाद अगे आपां क्वेश्चन की गल करते हैं, हू अमंग द फॉलोइंग फाउंडेड द नदवतल उलामा? हाँ जी, हुण ज्योति ने इदा नहीं कहा कि थैंक यू मैम चली हाँ मैं, है ना, नहीं बोलना। हाँ जी, हु अमंग द फॉलोइंग नदवतल उलामा? हाँ जी, 1894 दे विच नदवतल उलामा जड़े से इन्हों फाउंडेड किया गया सी शिबली नुआमीन लखनऊ दे विच, ठीक है।
ਓਕੇ ਮਤਲਬ ਤੁਸੀਂ ਕੁਛ ਨਹੀਂ ਬੋਲਣਾ ਜਦ ਤੱਕ ਮੈਂ ਨਹੀਂ ਕਹੂੰਗੀ ਹਾਂ ਮਤਲਬ ਤਾਂ ਯਹੀ ਥਾ ਬਿਲਕੁਲ ਓਕੇ ਗਾਈਸ ਚਲੋ ਬਸ ਕਰੋ ਪੜ੍ਹ ਲਓ ਦਾ ਗਰੰਟੀ ਸਿਸਟਮ ਵਾਜ ਸਟਾਰਟਿਡ ਇਨ ਵਿਚ ਈਅਰ ਇੱਕ ਲਾਸਟ ਕੁਐਸਚਨ ਹੈਗਾ ਫਿਰ ਮੈਂ ਕਲੋਜ਼ ਕਰਾਂਗੀ ਅੱਜ ਦੇ ਸੈਸ਼ਨ ਨੂੰ ਮੈਂ ਖੁਦ ਤੁਹਾਨੂੰ ਦੱਸ ਦਿਆ ਕਰਾਂਗੀ ਜਦੋਂ ਲਾਸਟ ਕੁਐਸਚਨ ਹੋਏਗਾ ਹਾਂਜੀ ਗਰੰਟੀ ਸਿਸਟਮ ਕੀ ਸੀਗਾ ਇਹ ਰੇਲ ਨੈਟਵਰਕ ਡਿਵੈਲਪਮੈਂਟ ਲਈ ਸਿਸਟਮ ਸੀਗਾ ਇੰਡੀਆ ਦੇ ਵਿੱਚ ਇਹਨੂੰ 1849 ਦੇ ਵਿੱਚ ਸਟਾਰਟ ਕੀਤਾ ਗਿਆ ਸੀਗਾ ਐਂਡਿਡ ਕਦੋਂ ਹੋਇਆ ਸੀ 1869 ਦੇ ਵਿੱਚ ਪਹਿਲਾਂ ਸਭ ਤੋਂ ਪਹਿਲਾਂ ਤਾਂ ਫਾਊਂਡਿਡ ਕੀਤਾ ਗਿਆ 1849 ਦੇ ਵਿੱਚ ਹੁਣ ਇਹਦੇ ਵਿੱਚ ਡਿਵੈਲਪਮੈਂਟ ਹੁੰਦੀ ਸੀਗੀ ਤੁਹਾਡੀ ਰੇਲਵੇਜ਼ ਦੀਆਂ ਓਕੇ ਅਤੇ ਇਹ ਸੀਗੀ ਤੁਹਾਡੀ ਅੱਜ ਦੀ ਮਾਡਰਨ ਹਿਸਟਰੀ ਦੀ ਕਲਾਸ ਆਈ ਹੋਪ ਤੁਹਾਨੂੰ ਅੱਜ ਦੇ ਕੁਐਸਚਨਸ ਦੀ ਕੁਆਲਿਟੀ ਅੱਛੀ ਲੱਗੀ ਹੋਈ ਆਪਾਂ ਬਹੁਤ ਸਾਰੀ ਚੀਜ਼ਾਂ ਅੱਜ ਦੇ ਸੈਸ਼ਨ ਦੇ ਵਿੱਚ ਸਿੱਖੀਆਂ ਮੈਂ ਤੁਹਾਨੂੰ ਮਿਲਾਂਗੀ ਹੁਣ ਮੰਡੇ ਨੂੰ ਮੰਡੇ ਦੇ ਵਿੱਚ ਕਿਉਂਕਿ ਸੰਡੇ ਨੂੰ ਆਪਣੀ ਹੋਲੀਡੇ ਹੁੰਦੀ ਹੈ ਬਟ ਹੋਪ ਸੋ ਸ਼ਾਇਦ ਮੈਂ ਤੁਹਾਨੂੰ ਕੋਈ ਕਲਾਸਿਸ ਜਿਹੜੀਆਂ ਨੇ ਦਵਾਂ ਤੁਹਾਨੂੰ ਸ਼ਾਮ ਤੱਕ ਈਵਨਿੰਗ ਤੱਕ ਪਤਾ ਚੱਲ ਜਾਏਗਾ ਨਾਲ ਦੀ ਨਾਲ ਜਿਹੜਾ ਤੁਹਾਡਾ P SSB ਹੈਗਾ ਤੁਸੀਂ P SSB ਲਈ ਵੀ ਇਹ ਬੈਚ ਲੈ ਸਕਦੇ ਹੋ ਕਿਉਂਕਿ ਉੱਥੇ ਜਿਹੜੀ ਤੁਹਾਡੀ ਮਾਡਰਨ ਹਿਸਟਰੀ ਹੈਗੀ ਹੈ ਉਹ ਤੁਹਾਡੀ ਪੁੱਛੀ ਜਾਂਦੀ ਹੈਗੀ ਹੈ ਆਪਾਂ ਮੰਡੇ ਤੋਂ ਹੋ ਸਕਦਾ ਹੈਗਾ ਕਿ ਥੋੜ੍ਹੀ ਜਿਹੀ ਚੇਂਜਿਸ ਕਰੀਏ ਇਹਨਾਂ ਸਵੇਰੇ 9 AM ਦੇ ਸੈਸ਼ਨ ਦੇ ਵਿੱਚ ਬਟ ਅਗਰ ਤੁਸੀਂ P SSB ਦੀ ਤਿਆਰੀ ਕਰ ਰਹੇ ਹੋ ਤਾਂ ਤੁਸੀਂ ਰਾਤ ਦੀ 8-8 PM ਦੀ ਵੀ ਲੈ ਸਕਦੇ ਹੋ ਨਾਲ ਦੀ ਨਾਲ ਅਗਰ ਤੁਸੀਂ ਕੋਈ ਕੋਰਸ ਪਰਚੇਜ਼ ਕਰਦੇ ਹੋ ਤੁਸੀਂ Y8077 ਕੋਡ ਯੂਜ਼ ਕਰਨਾ ਹੈਗਾ ਅਗਰ ਤੁਸੀਂ ਕੋਈ ਬੁੱਕ ਪਰਚੇਜ਼ ਕਰਦੇ ਹੋ ਤਾਂ ਤੁਸੀਂ Y8077S ਯੂਜ਼ ਕਰਿਆ ਕਰੋ ਠੀਕ ਹੈ ਜੀ ਇਹ ਹੈ ਤੁਹਾਡਾ ਕਹਿ ਲਓ ਕਿ ਸੈਸ਼ਨ ਅਤੇ ਅੱਜ ਆਪਾਂ ਕਾਫੀ ਅੱਛੇ ਕੁਐਸਚਨਸ ਕੀਤੇ ਅਗਰ ਤੁਹਾਨੂੰ ਕੁਛ ਕਹਿਣਾ ਹੈਗਾ ਤਾਂ ਯੂ ਕੈਨ ਹਾਂਜੀ ਕੋਈ ਸੀਰੀਜ਼ ਸੁਜੈਸਟ ਕਰ ਸਕਦੇ ਹੋ ਮੈਨੂੰ ਕੋਈ ਸੀਰੀਜ਼ ਸੁਜੈਸਟ ਕਰ ਸਕਦੇ ਹੋ ਆਈ ਐਮ ਥਿੰਕਿੰਗ ਅਬਾਊਟ ਕੋਈ ਇਨੋਵੇਟਿਵ ਸੀਰੀਜ਼ ਇਹ ਤਾਂ ਆਪਾਂ ਬਹੁਤ ਵਾਰ ਕੀਤੀ ਹੈ ਜਿੱਥੇ ਤੁਹਾਨੂੰ ਡਿਫੀਕਲਟੀ ਆਉਂਦੀ ਹੈ ਕੋਈ ਸੀਰੀਜ਼ ਸੁਜੈਸਟ ਕਰੋ ਮੈਨੂੰ ਕਿ ਮੈਮ ਇਹ ਵਾਲੀ ਸੀਰੀਜ਼ ਹੋਣੀ ਚਾਹੀਦੀ ਹੈ ਕਿ ਮੈਮ ਅੱਛਾ ਇੱਦਾਂ ਆਪਾਂ ਕਰ ਸਕਦੇ ਹਾਂ ਐਨੀ ਸੀਰੀਜ਼ ਫੋਰ ਦਾ 9 AM ਹਾਂਜੀ ਜਿੰਨੀ ਮਰਜ਼ੀ ਮਿਹਨਤ ਲੱਗੇ ਆਪਾਂ ਕਰਾਂਗੇ ਦੱਸੋ ਜਿਵੇਂ ਆਪਾਂ ਮੈਂ P SSB ਦੀ ਸੀਰੀਜ਼ ਸੋਚੀ ਆਪਾਂ ਪੇਪਰਸ ਉਹਦੇ ਵਿੱਚ ਡਿਸਕਸ ਕਰ ਰਹੇ ਹਾਂ ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਆਪਾਂ ਕਿਹੜੀ ਇੱਦਾਂ ਦੀ ਸੀਰੀਜ਼ ਕਰੀਏ ਜਿਹਦੇ ਵਿੱਚ ਆਪਾਂ ਜਿਹੜੀ ਹੈ ਹੋਰ ਅੱਛੇ ਤਰੀਕੇ ਨਾਲ ਟਾਰਗੇਟ ਕਰ ਸਕੀਏ ਆਪਣੇ ਸਿਲੇਬਸ ਨੂੰ ਜਾਂ ਮੈਂ ਸੋਚਾਂਗੀ ਫਿਰ ਮੈਂ ਅਲੱਗ ਤੋਂ ਲੈ ਕੇ ਆਵਾਂਗੀ ਤੁਸੀਂ ਤੁਹਾਡੀ ਮੈਂ ਇੱਕ ਵਾਰ ਰਾਏ ਲੈ ਲਾਂ ਸੋਚਦੀ ਪਈ ਹਾਂ ਐਨੀ ਸੀਰੀਜ਼ ਯੂ ਵਾਂਟ ਕਿ ਬਈ ਮੈਮ ਨਹੀਂ ਇਹ ਵਾਲੀ ਸੀਰੀਜ਼ ਹੋਣੀ ਚਾਹੀਦੀ ਹੈ ਹਾਂ ਹੁਣ ਬੋਲ ਦਿਓ ਥੈਂਕ ਯੂ PPSC ਪ੍ਰੀਵੀਅਸ ਈਅਰ ਕੁਐਸਚਨਸ ਹਾਂਜੀ PPSC ਵਾਲੀ ਓਕੇ ਸਿਰਫ GSI ਹਾਂ ਬੱਚਾ ਸਿੱਧ ਹੈਗਾ ਇੱਕ GSI ਵਾਲਾ ਹੈਗਾ PPSC ਵਾਲਾ ਇਹ ਵਾਰ 999 ਦਾ ਤੁਹਾਨੂੰ ਪਏਗਾ ਇਹ 'ਚ ਸਾਰੇ ਟੀਚਰਸ ਹੈਗੇ ਨੇ ਸਾਰੀ GS ਜਿਹੜੀ ਆਪਾਂ ਕਵਰ ਅਪ ਕਰਵਾ ਰਹੇ ਹਾਂ Y8077 ਲਗਾ ਲਿਓ ਤੁਹਾਨੂੰ ਮਿਲ ਜਾਏਗਾ ਕਿੰਨੇ ਦਾ ਰੁਕ ਜਾਓ ਮੈਨੂੰ ਦੇਖਣ ਦਿਓ ਮੇਰੇ ਖਿਆਲ ਵਾਰ 999 ਦਾ ਹੀ ਹੈਗਾ ਹੋ ਜਾਂਦਾ ਹਾਂ 999 ਦਾ ਹੀ ਹੈ 999 ਦਾ ਵੀ ਨਹੀਂ ਹੈਗਾ 919 ਰੁਪਏ ਦਾ ਇੱਕ ਪੋਲਿਟੀ ਦੀ ਬੱਚਾ ਪੋਲਿਟੀ ਜਿਹੜੀ ਆ ਉਹ ਤੁਹਾਡੇ ਫਤਿਹ ਸਰ ਦੇ ਹੱਥ ਦੇ ਵਿੱਚ ਹੈ ਹੁਣ ਪੋਲਿਟੀ ਮੈਂ ਨਹੀਂ ਕਰਾਵਾਂਗੀ ਹੁਣ ਉਹ ਫਤਿਹ ਸਰ ਕਰਵਾਉਣਗੇ ਚਲੋ ਮੈਂ ਸੋਚਦੀ ਹੈਗੀ ਹੈ ਕਿ ਆਪਾਂ ਕਿਹੜੇ ਕਿਹੜੇ ਲੈਕਚਰਸ ਕਰ ਸਕਦੇ ਹਾਂ ਓਕੇ ਹੈਵ ਅ ਗ੍ਰੇਟ ਡੇ ਆਈ ਹੋਪ ਯੂ ਲਾਈਕ ਦਾ ਲੈਕਚਰ ਮਿਲਦੀ ਹਾਂ ਤੁਹਾਨੂੰ ਮੰਡੇ ਨੂੰ ਹੁਣ ਆਈ ਵਿਲ ਥਿੰਕ ਅਬਾਊਟ ਦੈਟ ਕਿ ਕਿਹੜੇ ਕਿਹੜੇ ਲੈਕਚਰਸ ਆਪਾਂ ਕਰ ਸਕਦੇ ਹਾਂ ਡੋਂਟ ਵਰੀ ਤੁਹਾਡੇ ਲਈ ਕੁਛ ਅੱਛੀ ਸੀਰੀਜ਼ ਹੀ ਲੈ ਕੇ ਆਵਾਂਗੀ ਮੰਡੇ ਤੋਂ ਸ਼ਾਇਦ ਚੇਂਜਿਸ ਆਪਾਂ ਕਰੀਏ ਹੈਵ ਅ ਗ੍ਰੇਟ ਡੇ ਗਾਈਜ਼ ਥੈਂਕ